शमादान। रेडियो पंजाब टुडे सुन वाले तमाम श्रोतियों नूं मेरे वल्लों यानी कि स्वर्ण सिंह दाने वाली वल्लों प्यार भरी सत श्री अकाल खुशामदीद। अज दिन है जी मंगलवार 31 जनवरी है ते समा पंजाब दियां सूईयां ते शाम दे 6:30 बज गए ने। प्रोग्राम शमादान दे विच तुहाडा सारयां दा स्वागत है। रेडियो पंजाब टुडे दी कोशिश हमेशा ही है कि तुहानूं पंजाब दी मिट्टी दी खुशबू आवाज़ी तिरंगा दे राही दुनिया भर में जिथे भी तुसी बैठे उत्थे पहुँचाई जाए, पंजाब दे हर दुख सुख की खबर तुहाडे तक पहुँचाई जाए। सो लगातार नवंबर 2014 तो असी तुहाडी सेवा जुड़े हैं ते रेडियो पंजाब टुडे की कामयाबी का सब तो वड्डा राज है जी साडे सरोते, जो असी उन्हां दी उम्मीदां दे उत्ते खरे उतर रहे हैं। सानू समय समय दे उत्ते सपोर्ट भी करते हैं, रेडियो पंजाब टुडे नूं सहयोग भी भेजदे ते असी धनवादी हैं सरदार तृप्तिपाल सिंह होरां दे स्टॉकटन तो धनवादी हैं जी। सरदार जगजीत सिंह लंडन तो जिन्हां ने इस प्रोग्राम नूं स्पोंसर कीता है ते अज दे इस प्रोग्राम नूं हमेशा ही स्पोंसर करते हैं सरदार बलबीर सिंह उस्मानपुर, सरदार अमरजीत सिंह गरेवाल वर्जीनिया तो, बलराज सिंह पड्डा वर्जीनिया तो, भाई जी लखविंदर सिंह होरी न्यूयॉर्क तो, मालवा ब्रदर्स न्यूयॉर्क तो, बलजीत सिंह सिद्धू किशनपुरे वाले ते जसप्रीत सिंह सिद्धू बिकसफील्ड तो। हर तरह की अकाउंट्स बुककीपिंग दे लई हमेशा याद रखो महेंद्र सिंह सोल ते लोकपाल सिंह सोल होरां नूं। वाशिंगटन कैंट दे विच इन्हां दी लोकेशन है जी 104 एवेन्यू ते 24915, फोन नंबर है 253-520-8886। तुहाडा मन करदा डाइन इन करना जां फूड ऑर्डर करना जां फिर कैटरिंग करवाउणी है तां मक्खन नागरा होरां दे स्पाइस प्लस इंडियन रेस्टोरेंट तो तुसीं करवा सकदे हो। कैंट वाशिंगटन च इन्हां दी 104 एवेन्यू ते लोकेशन है जी 23609, फोन है 206-353-1699 ते 253-246-7296। बड़ियां एडवांस मशीनों के नाल इक्विप्ड है जी मालवा ट्रक लाइन एंड ट्रेलर रिपेयर सर्विस, जिथे तुसी अपने रीफर की रिपेयर करवा सकते हो, ब्रांड न्यू टायर ले सकते हो, सैमी या ट्रेलर का हर तरह का काम करवा सकते हो। DOT सेफ्टी वर्जीनिया मनासस दे विच इन्हां दी लोकेशन हाईवे 66 एग्जिट 43 तो बिल्कुल अप्रोचेबल है जी 10224 रेजिडेंसी रोड ते। इंडियनएपलिस दे विच वैस्टन हन्ना एवेन्यू ते पंजाब ट्रक एंड ट्रेलर रिपेयर हमेशा याद रखो बड़ी खुला डुला इन्हां कोले जगह है जी, पार्किंग भी कर सकदे हो तुसी इत्थे, अपने टो ट्रक का इंतजाम है, बाकी तुहाडे सैमी ते ट्रेलर दे सारे काम करदे ने। डैफ क्लीनिंग है, DOT सेफ्टी ऑयल चेंज है, ब्रांड न्यू ते यूज टायर भी ने इन्हां कोल। डॉक्टर हरमिंदर गिल बड़े मशहूर होम्योपैथ डॉक्टर ने अमेरिका दे, 408-737-7100 408-737-7100 दे उत्ते अपॉइंटमेंट बनाओ, इन्हां नाल गलबात करो, तुहाडी दवाई अमरीका कनेडा जिथे भी इंग्लैंड दे विच पुजदी कर देंदे ने। बहुत ही वधिया कंस्ट्रक्शन करवाउणी है, एडिशन करवाउणी है तां हमेशा याद रखो गुरिंदर गरेवाल नूं, कैंट दे विच वाशिंगटन स्टेट दे विच 206-941-5454 दे उत्ते कॉल कर सकदे हो। वाशिंगटन फ्रेट सर्विस जिहड़ी सैटल एरिया च ओनर ऑपरेटर ते ड्राइवर हायर कर रही है जी, पंजाबी ते इंग्लिश च डिस्पैच करदे ने। गुरविंदर धालीवाल होरां दे नाल 206-354-4060 ते जगदेव संधु होरां नाल 253-266-9924 ते कॉल कर सकदे हो। मेरे नाल सरदार जसवीर सिंह पट्टी ने ते पट्टी साहब दे नाल आपां सांझ पाउणे आ जी। सति श्री अकाल जी पट्टी साहब। जाने वाली है सर, मेरे वल्लों भी आप जी सारे श्रोतां दे दर्शन, सति श्री अकाल जी। ते सब तो पहला गल करिए हरसिमरत कौर बादल दी जी, कहिंदे हरसिमरत कौर बादल अजकल पूरे एक्टिव ने, ट्वीट कीता पंजाब सरकार ते पंजाब दी पुलिस नूं भाजणा पै गईआं ने, त्रेलगियां आ गईआं, की कहानी बनी?
ਕਹਾਣੀ ਇਹ ਜੀ, ਮੋਗਾ ਲਾਗੇ ਧਰਮਕੋਟ ਦੇ ਕੋਲ ਇੱਕ ਪਿੰਡ ਆ, ਉੱਥੋਂ ਅੱਜ 13 ਦਿਨ ਹੋ ਗਏ ਇੱਕ ਨਾਬਾਲਗ ਕੁੜੀ ਗੁੰਮ ਹੋਈ ਨੂੰ। ਓਹੋ ਹੋ ਹੋ, ਦੱਸੋ। ਉਹ ਕੁੜੀ ਗੁੰਮ ਹੋਈ ਤੇ ਕੁੜੀ ਲੱਭ ਨਹੀਂ ਰਹੀ, ਨਾ ਲੱਭਣ ਕਰਕੇ ਜਿਹੜੇ ਉਹ ਜਿਹੜੇ ਪੇਰੈਂਟਸ ਵੀ ਪਰੇਸ਼ਾਨ ਤੇ ਪੁਲਿਸ ਵੀ ਪਰੇਸ਼ਾਨ ਜੀ। ਹੁਣ ਹਰਸਿਮਰਤ ਕੌਰ ਬਾਦਲ ਨੇ ਟਵੀਟ ਕੀਤਾ ਵੀ ਪੰਜਾਬ ਦੇ ਵਿੱਚ ਨਾ ਕੋਈ ਪੁਲਿਸ ਪ੍ਰਸ਼ਾਸਨ ਨਾ ਕੋਈ ਸਰਕਾਰ ਹੈਗੀ, ਤੇ ਜੇ ਧੀਆਂ ਭੈਣਾਂ ਦੀ ਇਸੇ ਤਰ੍ਹਾਂ ਹੁੰਦਾ ਰਿਹਾ ਤੇ ਬਾਕੀ ਕੀ ਬਣੂਗਾ। ਉਹਦੇ ਵਿੱਚ ਟਵੀਟ ਦੇ ਉੱਤੇ ਆ ਕੇ ਤੇ ਫਿਰ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਪ੍ਰਸ਼ਾਸਨ ਮਾੜਾ ਮੋਟਾ ਹਿਲਦਾ ਤੇ ਹੈ, ਤੇ ਪ੍ਰਸ਼ਾਸਨ ਨੂੰ ਫਿਰ ਜੋ ਪੁੱਛਿਆ ਗਿਆ ਜਸਵਿੰਦਰ ਸਿੰਘ ਉੱਥੇ SHO ਨੇ ਪੁੱਛਿਆ ਗਿਆ ਉਹਨਾਂ ਨੂੰ ਮਹਾਰਾਜ ਦੀ ਘਾਣਾ ਪੀ ਹੈ ਤੇ ਬੀਬੀ ਜੀ ਦਾ ਵੇਖੋ ਟਵੀਟ ਆਇਆ, ਤੁਹਾਨੂੰ ਕੀ ਕਹੋਗੇ ਤੁਸੀਂ ਇਹਦੇ ਬਾਰੇ ਜੀ? ਉਹਨਾਂ ਕਿਹਾ ਜੀ ਇੱਕ ਵਿਅਕਤੀ ਦੇ ਨਾਂ ਤੇ ਪਰਿਵਾਰ ਵਾਲਿਆਂ ਸ਼ਿਕਾਇਤ ਦਰਜ ਕਰਾਈ ਹੈ ਤੇ ਜਦੋਂ ਉਹਦੀ ਹੁਣ ਅਸੀਂ ਪੜਤਾਲ ਕੀਤੀ ਹੈ ਤੇ ਪਤਾ ਲੱਗਾ ਉਹ ਨੇਪਾਲ ਭੱਜ ਗਿਆ। ਜੇ ਨੇਪਾਲ ਭੱਜੇਗਾ ਤੇ ਮੋਸਟ ਪ੍ਰੋਬੇਬਲ ਦੀ ਕੁੜੀ ਨਾਲ ਹੋਊਗੀ। ਜੇ ਕੁੜੀ ਨਾਲ ਹੈ ਤੇ ਹੁਣ ਸਾਡੀਆਂ ਟੀਮਾਂ ਨੇਪਾਲ ਜਾਣਗੀਆਂ ਤੇ ਉਹਨੂੰ ਲੱਭ ਕੇ ਲਿਆਉਣਗੀਆਂ, ਕਿੱਥੇ ਕਿੱਥੇ ਨਹੀਂ ਗਾ। ਲੇਕਿਨ ਕੁੜੀ ਬਾਰੇ ਅਜੇ ਕੋਈ ਇਨਫੋਰਮੇਸ਼ਨ ਨਹੀਂ ਵੀ ਕੁੜੀ ਦੇ ਨਾਲ ਹੈ ਕਿ ਲੱਭ ਜਾਏ। ਇਸ ਕਰਕੇ ਬੀਬੀ ਹਰਸਿਮਰਤ ਕੌਰ ਅੱਜ ਕੱਲ ਕਾਫੀ ਐਕਟਿਵ ਨੇ, ਹਰ ਗੱਲ ਤੇ ਟਵੀਟ ਵੀ ਕਰਦੇ ਤੇ ਆਪਣੀ ਆਵਾਜ਼ ਵੀ ਬੁਲੰਦ ਕਰਦੇ ਆ ਬਕਾਇਦਾ ਤੌਰ ਤੇ ਪਾਰਲੀਮੈਂਟ ਜਾ ਕੇ, ਤੇ ਚੰਗੀ ਗੱਲ ਆ। ਦੇਰ ਆਏ ਦਰੁਸਤ ਹੈ ਜੀ, ਹੁਣ ਪੰਥਕ ਏਜੰਡਾ ਆਜ਼ਾਦ ਆਇਆ ਤੇ ਸ਼ਾਇਦ ਕੁਛ ਨਾ ਕੁਛ ਬਣ ਜਾਏ, ਅਦਰਵਾਈਜ਼ ਤੇ ਪਹਿਲਾਂ ਸਭ ਭੁੱਲੇ ਸੀ। ਵੈਸੇ ਪੱਟੀ ਸਾਹਿਬ, ਮੈਨੂੰ ਕੱਲ ਇੱਕ ਥਾਣੇਦਾਰ ਮਿਲਿਆ, ਕਹਿੰਦਾ ਇਹੀ ਗੱਲ ਕੁਦਰਤੀ ਤੌਰ ਤੇ ਅੱਜ ਖਬਰ ਹੋਣੀ ਸੀ ਤੇ ਕੱਲ ਨੂੰ ਮਿਲਿਆ ਸੀ ਮੈਨੂੰ, ਕਹਿੰਦਾ ਦਾਨੇਲਗਿਆ ਸਾਹਿਬ ਅਸੀਂ ਕਰੀਏ ਕੀ, ਕਹਿੰਦਾ ਇੱਕ ਲੜਕੀ ਭੱਜ ਗਈ, ਉਹਦੀ ਇਨਕੁਆਇਰੀ ਮੇਰੇ ਕੋਲ ਆ ਗਈ, ਮੈਨੂੰ ਪਤਾ ਲੱਗਿਆ ਵੀ ਹਿਮਾਚਲ ਦੇ ਮੰਡੀ ਕੋਲ ਉਹ ਹੈਗੀ ਆ, ਉਹਨੂੰ ਮੈਂ ਬਰਾਮਦ ਕਰਾਉਣਾ ਸੀ। ਕਹਿੰਦਾ ਜੀ ਮੇਰੀ ਜੇਬ ਚੋਂ 57,000 ਰੁਪਇਆ ਲੱਗ ਗਿਆ ਨਾ, ਤਾਂ ਜੀ ਕਹਿੰਦਾ SSP ਸਾਹਿਬ ਕਣਕ ਬਰਾਮਦ ਕਰਕੇ ਲਿਆ, ਗੱਡੀ ਮੈਨੂੰ ਦਿੱਤੀ ਕੋਈ ਨਹੀਂ, ਰਹਿਣ ਦਾ ਇੰਤਜ਼ਾਮ ਕੋਈ ਨਹੀਂ, 3 ਦਿਨ ਹੋਟਲ 'ਚ ਰਿਹਾ, ਉੱਥੋਂ ਦੇ ਪੁਲਿਸ ਵਾਲਿਆਂ ਨੂੰ ਗੱਡੀਆਂ ਕਰਾ ਕੇ ਨਾਲ ਲਿਜਾਂਦਾ ਰਿਹਾ, ਫਿਰ ਉਹਨਾਂ ਨੂੰ ਫੜ ਕੇ ਲਿਆ ਕੇ ਜਿਹੜੇ ਨਾਲ 2 ਬੰਦੇ ਗਏ ਉਹਨਾਂ ਦੀਆਂ ਰੋਟੀਆਂ ਦਾ ਇੰਤਜ਼ਾਮ, ਫਿਰ ਉਹ ਬਿਠਾ ਕੇ ਇੱਥੇ ਇੱਥੇ ਗੱਡੀ ਲਿਆਂਦੀ ਉਹਦੀ ਖਰਚਾ। ਬਿਲਕੁਲ। ਕਹਿੰਦਾ ਜੀ ਦੱਸੋ, ਕਹਿੰਦਾ ਜੇ ਨਹੀਂ ਫੜਦੇ ਤਾਂ ਮਰਦੇ ਹੈ, ਸਰਕਾਰ ਕੋਲ ਫੰਡ ਹੈ ਨਹੀਂ ਸਾਨੂੰ ਦੇਣ ਨੂੰ, ਜੇ ਤਾਂ ਡਾਢੇ ਦਾ ਕਿਸੇ ਦਾ ਹੈਗਾ ਤਾਂ ਫਿਰ ਤਾਂ ਕਹਿੰਦੇ, ਜਿਵੇਂ ਤੁਹਾਨੂੰ ਪਤਾ ਵੀ ਰਾਣੀ ਪ੍ਰਨੀਤ ਕੌਰ ਦੇ ਪੈਸੇ ਕਿਹੜਾ ਅਗਲੇ ਲੈ ਗਏ ਸੀ ਜਮਤਾਰੇ ਵਾਲੇ, ਫਿਰ ਤਾਂ ਜਹਾਜ਼ 'ਤੇ ਵੀ ਪੁਲਿਸ ਜਾ ਵੜਦੀ ਹੈ। ਤੇ ਜੇ ਗਰੀਬ ਦੀ ਕੋਈ ਧੀ ਭੈਣ ਨੂੰ ਬਿਪਤਾ ਪੈ ਗਈ ਜਾਂ ਗਰੀਬ ਦੀ ਕੋਈ ਧੀ ਭੈਣ ਕਿਤੇ ਚਲੀ ਗਈ, ਉਹਨੂੰ ਲੱਭਣਾ ਤਾਂ ਉਹਦੇ ਲਈ ਕੋਈ ਇੰਤਜ਼ਾਮ ਨਹੀਂ। ਸਾਡੇ ਆ ਬਠਿੰਡੇ ਇੱਕ ਜੀ ਹੈ ਤਾਂ ਵਿਚਾਰਾ ਪ੍ਰਵਾਸੀ ਮਜ਼ਦੂਰ, ਪਲੰਬਿੰਗ ਦਾ ਕੰਮ ਕਰਦਾ, ਲਗਾਤਾਰ ਪਿਛਲੇ 15 ਸਾਲਾਂ ਤੋਂ ਆਪਦੇ ਬੱਚੇ ਦੀ ਭਾਲ ਦੇ ਲਈ ਦਰ ਦਰ ਦੀਆਂ ਠੋਕਰਾਂ ਖਾਈ ਜਾਂਦਾ ਪੰਜਾਬ ਦੇ ਵਿੱਚੋਂ। ਕਿੰਨੇ, ਚਲੋ ਪੰਜਾਬ ਨੂੰ ਆਪਾਂ ਗਿਣਦੇ ਹਾਂ, ਬਹੁਤ ਬੜਾ ਤਕੜਾ ਆਪਣਾ ਸੂਬਾ ਅੱਗੇ ਵਧਿਆ ਹੋਇਆ, ਜੇ ਪੰਜਾਬ ਵਰਗੇ ਸੂਬੇ ਦੇ ਵਿੱਚੋਂ ਬੱਚੇ ਗਾਇਬ ਹੋ ਰਹੇ ਨੇ ਤੇ ਉਹ ਲੱਭਦੇ ਨਹੀਂ ਤੇ ਪੁਲਿਸ ਲੱਭਣ ਦੇ ਵਿੱਚ ਨਾਕਾਮ ਆ, ਤਾਂ ਫਿਰ ਇੱਥੋਂ ਅੰਦਾਜ਼ਾ ਲਾ ਲਓ ਵੀ ਕੀ ਹਾਲਾਤ ਨੇ। ਮੁੰਡੇ ਨਹੀਂ ਲੱਭਦੇ ਜੀ, ਬਿਲਕੁਲ ਨਹੀਂ ਲੱਭਦੇ, ਨਹੀਂ ਲੱਭਦੇ, ਨਹੀਂ ਲੱਭਦੇ, ਨਹੀਂ ਲੱਭਦੇ, ਨਹੀਂ ਲੱਭਦੇ। ਇੱਥੇ ਹੀ ਬਸ ਨਹੀਂ ਹੈਗਾ ਜੀ, ਇੱਥੇ ਬਸ ਨਹੀਂ ਹੈਗਾ। 5 ਦਿਨ ਦੀ ਬੱਚੀ ਹੈ, ਉਹਨੂੰ ਮੋਹਾਲੀ ਦੇ ਵਿੱਚ 4 ਲੋਕ ਜਿਹੜੇ ਆ ਉਹ ਵੇਚਣ ਵਾਸਤੇ ਗਏ। ਜਦੋਂ ਉਹ ਵੇਚਣ ਲੱਗੇ ਤੇ ਕੋਈ ਇਨਫੋਰਮੇਸ਼ਨ ਆਈ ਉਹ ਫੜੇ ਜੀ, ਤੇ ਇਹ ਜਿਹੜੇ ਬੰਦੇ ਫੜੇ ਗਏ ਨੇ ਇਹਨਾਂ ਦੇ ਪਟਿਆਲਾ ਦੀ ਇੱਕ ਚਰਨਵੀਰ ਕੌਰ, ਚਰਨਵੀਰ ਸਿੰਘ ਆ, ਇੱਕ ਉਹਦੀ ਪਤਨੀ ਪਰਵਿੰਦਰ ਕੌਰ, ਅੱਛਾ ਜੀ, ਉਹ ਉਰਫ ਸਾਕਸ਼ੀ, ਤੇ ਇੱਕ ਫਰੀਦਕੋਟ ਦੇ ਮਨਜਿੰਦਰ ਸਿੰਘ ਤੇ ਉਹਦੀ ਪਤਨੀ ਪਰਵਿੰਦਰ ਕੌਰ, ਦੋਵੇਂ ਨੇ ਜੀ। ਤੇ ਚਾਰੋਂ ਇਹ ਬੱਚੀ ਨੂੰ ਫਰੀਦਕੋਟ ਤੋਂ ਲੈ ਕੇ ਆਏ ਸੀਗੇ ਤੇ ਮੋਹਾਲੀ ਦੇ ਵਿੱਚ ਇਹਨਾਂ ਨੂੰ ਵੇਚਣਾ ਸੀਗਾ ਜੀ, ਕੋਈ ਲੋੜਵੰਦ ਹੋਏਗਾ ਜਾਂ ਕਿੱਦਾਂ ਵੀ ਹੋਊਗਾ। ਤੇ ਇਹ ਜਿਹੜੇ ਵੇਚਣ ਜਿਸਲੇ ਗਏ ਜੀ, ਇਨਫੋਰਮੇਸ਼ਨ ਮਿਲੀ ਪੁਲਿਸ ਨੂੰ, ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਵੀ ਭਾਈ ਤੁਸੀਂ ਕਿੱਥੋਂ ਕਿਵੇਂ ਲਿਆਏ ਹੋ। ਇਹਨਾਂ ਦਾ ਕਿੰਗ ਵੀ ਜਿਹੜਾ ਗੈਂਗ ਦਾ ਲੀਡਰ ਉਹ ਸੰਨੀ ਹੈ ਜੀ, ਉਹ ਅਜੇ ਫਰਾਰ। ਤੇ ਇਹ ਬੱਚਾ ਇੱਦਾਂ ਲੈਂਦੇ ਆ ਤੇ 3 ਲੱਖ ਤੋਂ ਲੈ ਕੇ 5 ਲੱਖ ਤੱਕ ਦਾ ਸੌਦਾ ਅੱਗੇ ਕਰਦੇ ਜੀ। ਹੋਇਆ ਕਿ ਇਹ ਇੱਕ ਜਿਹੜੀ ਬੱਚੀ ਸੀ ਫਰੀਦਕੋਟ ਦੀ ਰਹਿਣੀ ਵਾਲੀ, ਕਿਰਨ ਹੈ, ਬਹੁਤ ਗਰੀਬ ਲੇਡੀ, ਅੱਛਾ ਜੀ, ਉਹਦੇ ਘਰ ਬੱਚੀ ਪੈਦਾ ਹੋਈ।
ਉਹਨੇ ਇਹਨਾਂ ਨੂੰ ਪਾਲਣ ਤੋਂ ਸਮਰਥਾ ਜਗਦਾਈ ਤੇ ਇਹ ਕਹਿੰਦੇ ਸਾਨੂੰ ਦਿੰਦੇ ਅਸੀਂ ਪਾਲਣ ਲੱਗ ਜਾਂਦੇ। ਅੱਛਾ ਜੀ। ਉਹਨੇ ਬੱਚੀ ਪਾਲਣ ਵਾਸਤੇ ਇਹਨੂੰ ਦੇਤੀ ਤੇ ਇਹ ਗਾਂ ਉਹਨੂੰ ਵੇਚਣ ਵਾਸਤੇ ਲੈ ਗਈ। ਹੁਣ ਵੇਚਦੇ ਫੜੇ ਕਿ ਜਿੱਥੋਂ ਇੱਥੋਂ ਤੱਕ ਸਾਡੀ ਮਾਨਸਿਕਤਾ ਗਿਰੀ ਹੋਈ ਹੈ ਵੀ ਅਸੀਂ ਡੰਗਰਾਂ ਦਾ ਵਪਾਰ ਤਾਂ ਕਰਦੇ, ਅਸੀਂ ਬੰਦੇ ਵਪਾਰ ਵੀ ਕਰੀ ਜਾਂਦੇ ਤੇ ਵਿਦੇਸ਼ਾਂ ਦੇ ਵਿੱਚ ਇੱਥੋਂ ਕੁੜੀਆਂ ਭੇਜੀਆਂ ਜਾਂਦੀਆਂ, ਮੁੜ ਕੇ ਉਹਨਾਂ ਦੇ ਉੱਥੇ ਮੁੱਲ ਪਾਏ ਜਾਂਦੇ ਆ, ਉਹ ਗੁਲਾਮ ਬਣਾਈ ਜਾਂਦੀਆਂ ਜਿਹੜੇ ਉਹ ਕਹਿੰਦੀਆਂ ਸਾਡੇ ਤੋਂ ਕੰਮ ਕਰਾਇਆ ਜਾਂਦਾ ਤੇ ਰਾਤ ਨੂੰ ਸਾਨੂੰ ਉਹ ਜਿਹੜੀ ਸੀ ਦਰਿੰਦੇ ਉਹਨਾਂ ਅੱਗੇ ਬਿਲਕੁਲ ਉੱਥੇ ਕੁੜੀ ਦੇ ਵੀਡੀਓ ਪਾਈ ਕਿਸੇ ਤਰੀਕੇ ਨਾਲ ਉਹ ਆਈ। ਚਲੋ ਸਰਕਾਰ ਤਾਂ ਆਪਣੇ ਲੈਵਲ ਤੇ ਕੰਮ ਕਰੂ, ਲੇਕਿਨ ਲੋਕਾਂ ਨੂੰ ਥੋੜੀ ਜਿਹੀ ਸ਼ਰਮ ਚਾਹੀਦੀ ਭਾਈ, ਜਦੋਂ ਇੰਨੀਆਂ ਘਟਨਾਵਾਂ ਵਾਪਰੀਆਂ ਫਿਰ ਤੁਸੀਂ ਗਲਤ ਕੰਮ ਕਿਉਂ ਕਰ ਰਹੇ ਹੋ, ਕਿਉਂ ਨਹੀਂ ਤਾਂ ਭੇਜਦੇ ਬੱਚਿਆਂ ਨੂੰ, ਕੋਈ ਥੋੜਾ ਬੜਾ ਲੀਗਲੀ ਕੰਮ ਕਰੋ। ਇੱਕ ਹੋਰ ਖਬਰ ਆਈ ਜੀ, ਉਹ ਖਬਰ ਇਹ ਸੀ ਵੀ ਇੱਥੋਂ ਕੀ ਕਰਦੇ ਵੀ ਤੁਹਾਡੇ ਪੈਸੇ ਤੁਹਾਨੂੰ ਅਮਰੀਕਾ ਪਹੁੰਚਾ ਕੇ ਫਿਰ ਲਵਾਂਗੇ ਅਸੀਂ। ਅੱਛਾ ਹਾਂ, ਉਹ ਵੀ ਕੰਮ ਕਰਦੇ, ਨਵਾਂ ਕੰਮ ਬੇਟਾ ਇੱਕ ਇੱਥੋਂ ਉਹ ਇੰਡੋਨੇਸ਼ੀਆ ਤੇ ਸਿੰਗਾਪੁਰ ਲੈ ਕੇ ਜਾਂਦੇ ਨੇ ਜੀ। ਉਹਦੇ ਵਿੱਚ 6 ਵਿਅਕਤੀ ਤੇ ਗ੍ਰਿਫਤਾਰ ਹੋ ਗਏ, ਬਾਕੀ ਦੀ ਗ੍ਰਿਫਤਾਰੀ ਬਾਕੀ ਹੈ। 2 ਬੰਦੇ, ਇੱਕ ਸੰਨੀ ਤੇ ਜਸਵੀਰ ਜਿਹੜੇ ਨੇ, ਉਹ ਇੱਕ ਸਿੰਗਾਪੁਰ ਤੇ ਇੱਕ ਇੰਡੋਨੇਸ਼ੀਆ ਦੇ ਵਿੱਚ ਜੀ। ਇੰਡੋਨੇਸ਼ੀਆ ਤਕਾ ਦਿੰਦੇ ਆ, ਸਿੰਗਾਪੁਰ ਪਹੁੰਚਾ ਦਿੰਦੇ, ਮੁੜ ਕੇ ਉੱਥੇ ਉਹਨਾਂ ਦੀ ਕੁੱਟਮਾਰ ਵੀ ਕਰਦੇ, ਫਿਰ ਉਹਨਾਂ ਕੋਲ ਫੋਨ ਕਰਾਉਂਦੇ ਵੀ ਆਪਣੇ ਘਰ ਕੋਲ 40 ਲੱਖ ਰੁਪਏ ਮੰਗਾਓ ਫਿਰ ਤੁਹਾਡੀ ਛੁਟਕਾਰਾ ਹੋਣਾ ਜੀ। ਦੱਸੋ ਤੇ ਗਰੀਬ ਮਾਪੇ ਜਿਹੜੇ ਇਹ ਸੋਚਦੇ ਵੀ ਚਲੋ ਸਾਡਾ ਬੱਚਾ ਅਮਰੀਕਾ ਪਹੁੰਚ ਜੂਗਾ ਤੇ ਫਿਰ ਪੈਸੇ ਦੇ ਦੇਣਗੇ ਔਖੇ ਸੌਖੇ ਹੋ ਕੇ। ਇੱਥੋਂ ਤੱਕ ਸਾਡੀ ਮਨੁੱਖੀ ਤਸਕਰੀ ਹੋ ਰਹੀ ਹੈ, ਲੇਕਿਨ ਪੁੱਛਣ ਵਾਲਾ ਕੋਈ ਨਹੀਂ ਜੀ। ਜਿਹੜੀ ਗੱਲ ਤੁਸੀਂ ਕੀਤੀ ਹੈ ਪੁਲਿਸ ਦੀ, ਇਹ ਬਿਲਕੁਲ ਠੀਕ ਗੱਲ, ਬਿਲਕੁਲ 100% ਸਹੀ ਗੱਲ। ਕਰਪਸ਼ਨ ਕਿਵੇਂ ਖਤਮ ਹੋਊਗੀ ਜੀ? ਉਹ ਖਤਮ ਨਹੀਂ ਹੋ ਸਕਦੀ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਜੀ। ਇੱਕ ਸੰਸਥਾ ਵਾ, ਉਹਦੀ ਅਸੀਂ 1.5 ਕਰੋੜ ਦੀ ਰਜਿਸਟਰੀ ਕਰਾਉਣੀ ਸੀ, ਉਹਨੂੰ ਚੈਰੀਟੇਬਲ ਸੰਸਥਾ ਸੀ ਤੇ ਉਹਦੇ ਤੇ ਪੈਸਾ ਤੁਹਾਨੂੰ ਲੱਗਣਾ ਨਹੀਂ ਸੀ। 22,000 ਰੁਪਇਆ ਵਸੀਕੇ ਨੇ ਲਿਆ, ਵਿੱਚੇ ਤਹਿਸੀਲਦਾਰ ਦਾ, ਵਿੱਚੇ ਕਲਰਕ ਦਾ, ਵਿੱਚੇ ਆਪਣਾ। ਅੱਛਾ। ਤੇ ਮੈਨੂੰ ਬਾਅਦ ਚ ਦੱਸਿਆ ਉਹਨਾਂ ਨੇ, ਮੈਂ ਹੁਣ ਦੱਸੋ ਮੈਂ ਕੀ ਕਰ ਸਕਦਾ, ਮੈਨੂੰ ਪਹਿਲਾਂ ਦੱਸਦੀ ਪਿਆ ਗੱਲ, ਕਹਿੰਦੇ ਤੂੰ ਤਾਂ ਪੰਗਾ ਪਾ ਦੇਣਾ ਉਹਦੇ। ਮੈਂ ਕਿਹਾ ਪੰਗਾ ਤਾਂ ਫਿਰ ਪਾਉਣਾ ਹੀ ਪਾਉਣਾ ਵੀ, ਪੈਸੇ ਕਾਹਦੇ ਵੀ ਜੀ। ਰਜਿਸਟਰੀ ਵਾਲੇ ਦੀ ਫੀਸ ਆਪਣੀ 200-400-500 ਹਜ਼ਾਰ ਰੁਪਇਆ ਹੋਊਗੀ। ਲਿਖਤੀ ਬਸ ਠੀਕ ਹੈ, 22,000 ਰੁਪਇਆ ਦਾ। ਉਹ ਕਹਿੰਦੇ ਨਹੀਂ ਨਹੀਂ ਕੰਮ ਹੋਊਗਾ, ਇੱਥੋਂ ਤੱਕ ਤਾਂ ਗੱਲ ਚੱਲਣ ਡਈ ਹੈ। ਹਾਲੀ ਕਿ ਉਹ ਜਦੋਂ ਰਜਿਸਟਰੀ ਕਰਾਉਣ ਗਏ, ਉਸ ਕਸਬੇ ਤੇ ਰਜਿਸਟਰੀ ਹੁੰਦੀ ਸੀ ਮੰਗਲਵਾਰ ਤੇ ਸ਼ੁੱਕਰਵਾਰ। ਅੱਛਾ ਜੀ। ਤੇ ਮੰਤਰੀ ਸਾਹਿਬ ਜਦੋਂ 150 ਬੰਦਾ ਉੱਥੇ ਬੀਬੀ ਨੂੰ ਡੀਕਣ ਡਿਆ, ਨੈਬ ਤਹਿਸੀਲਦਾਰ ਨੂੰ, ਤੂੰ ਆਪਣੇ ਘਰ ਬਾਹਰ ਆ ਕੇ ਬੈਠੇ ਨੇ ਬੀਬੀ ਨਾਲ ਗੱਲਬਾਤ ਕਰਨ ਵਾਸਤੇ, ਕਹਿੰਦੇ ਕੀ ਕਰਨੀ ਹੋ ਗੱਲ। ਮੈਂ ਉੱਥੋਂ ਦੇ ਪੱਤਰਕਾਰ ਨੂੰ ਕਿਹਾ, ਮੈਂ ਕਿਹਾ ਯਾਰ ਆਹ ਗੱਲ ਪਤਾ ਕਰ ਕੀ ਗੱਲ। ਉਹਨੇ ਫਿਰ ਉਹਨੂੰ ਕਿਹਾ ਵੀ ਇੱਦਾਂ ਜਦੋਂ ਜਸਵੀਰ ਪੱਟੀ ਉੜੀ ਖੜੇ ਰਜਿਸਟਰੀ ਕਰਾਉਣ ਵਾਸਤੇ, ਤੇ ਤੂੰ ਕੀ ਗਲਤ ਕੰਮ ਕਰਨ ਡਿਆ ਇੱਥੇ, ਕੀ ਕਰਨ ਡਿਆ ਤੂੰ ਇੱਥੇ, ਬੀਬੀ ਨੂੰ ਭੇਜਿਆ ਕੰਮ ਕਰਿਓ ਆ ਗਈ। ਉਹਨੇ ਪੁੱਛਿਆ ਜਸਵੀਰ ਪੱਟੀ ਕੋਲ ਇੱਥੇ, ਮੈਂ ਕਿਹਾ ਮੈਂ ਹੀ, ਤੁਸੀਂ ਪਹਿਲਾਂ ਆ ਜਾਓ। ਮਤਲਬ ਮੇਰਾ ਕਹਿਣ ਤੋਂ ਭਾਵ ਵੀ ਆਵਾ ਹੀ ਉੱਤਿਆ ਪਿਆ, ਕਿਸੇ ਨੂੰ ਅਸੀਂ ਕੀ ਕਹੀਏ ਇੱਥੇ। ਮਨੁੱਖੀ ਤਸਕਰੀ ਹੋਈ ਜਾਂਦੀ ਆ, ਥਾਣੇ ਚਲ ਜਾਓ ਤੁਸੀਂ, ਮੁਨਸ਼ੀ ਦੀ ਮਜਬੂਰੀ ਆ, ਉਹਨੇ ਤੁਹਾਡੇ ਕੋਲ ਰਿਮ ਲੈਣੇ ਲੈਣੇ ਕਿ ਉਹ ਪਿੱਛੋਂ ਫੰਡ ਨਹੀਂ ਆ ਰਹੇ। ਬਿਲਕੁਲ ਸਿਆਣੀ ਗੱਲ ਹੈ। ਐਸ ਐਚ ਨੂੰ ਮਿਲਣ ਵਾਲੇ ਜਿਹੜਾ ਚਾਹ ਦਾ ਖਰਚਾ ਮੁਨਸ਼ੀ ਨੇ ਦੇਣਾ, ਕਿੱਥੋਂ ਦੇਣਾ ਆਪਣੀ ਜੇਬ 'ਚ ਦੇਣਾ? ਆਪਣੀ ਜੇਬ 'ਚ ਦੇਣਾ। ਹੋਸਪਿਟੈਲਿਟੀ ਮਹਿਕਮਾ ਸਾਡੇ ਕੋਲ ਹੈਗਾ, ਪਰ ਪੈਸਾ ਕੋਈ ਨਹੀਂ ਉਹਦੇ ਕੋਲ ਹੈਗਾ। ਮਹਿਕਮਾ ਜ਼ਰੂਰ ਹੈਗਾ ਜੀ, ਕੋਈ ਪੈਸਾ ਨਹੀਂ ਹੈਗਾ। ਉਹ ਵੇਖਿਆ ਸ਼ਾਇਦ ਅਨਮੋਲ ਗਗਨ ਕੋਲ ਕਿਹਦੇ ਕੋਲ ਮਹਿਕਮਾ ਹੈਗਾ। ਉਹ ਚਾਹੀਦਾ ਇਹ ਵੀ ਹਰ ਡਿਸਟ੍ਰਿਕਟ ਦੇ ਵਿੱਚ ਇੱਕ ਹੋਸਪਿਟੈਲਿਟੀ ਅਫਸਰ ਹੋਵੇ, ਜਦੋਂ ਕਿ ਇੱਥੇ ਅਧਿਕਾਰੀ ਇਹਨਾਂ ਦਾ ਆਉਂਦਾ, ਕੋਈ ਮੰਤਰੀ ਉਹਦਾ, ਸੰਤਰੀ ਉਹਦਾ ਪ੍ਰਬੰਧ ਉਹ ਕਰੇ, ਚਾਹ ਪਾਣੀ ਰੋਟੀ ਪਾਣੀ ਦਾ। ਇੱਥੇ ਤਹਿਸੀਲਦਾਰਾਂ ਨੂੰ ਕਹਿ ਦਿੰਦੇ ਆ, ਇੱਥੇ ਤਹਿਸੀਲਦਾਰ ਨੂੰ ਕਹੇ, ਤਹਿਸੀਲਦਾਰ ਨੂੰ ਜੇ ਕਿਸੇ ਦੇਣੇ ਮੁੜ ਕੇ। ਇਹ ਹਾਲਾਤ ਸਾਡੇ ਬਣੇ ਆ, ਦੱਸੋ ਕੀ ਕਰੂੰ। ਤੁਹਾਨੂੰ ਪਤਾ ਹੋਏਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਪਹਿਲੀ ਵਾਰੀ ਸਤਾਵੇਂ 'ਚ ਮੁੱਖ ਮੰਤਰੀ ਬਣਦੇ, ਉਹ ਕੀ ਕਹਿੰਦੇ ਆ ਜੀ? ਉਹ ਕਹਿੰਦੇ ਵੀ ਮੇਰਾ ਮੰਤਰੀ ਸਰਕਟ ਹੋ ਜਾਊਗਾ, ਉਹ ਕਿਸੇ ਦੇ ਘਰ ਚਾਹ ਤਾਂ ਪੀਊਗਾ ਲੇਕਿਨ ਰੋਟੀ ਨਹੀਂ ਖਾਊਗਾ, ਰੋਟੀ ਨਾ ਹੋਟਲ 'ਚ ਖਾਊਗਾ, ਉਹ ਕਿਸੇ ਗਰੀਬ ਵਰਕਰ ਦੇ ਘਰ ਖਾਊਗਾ। ਤੇ ਗਰੀਬ ਵਰਕਰ ਕਿੱਥੋਂ ਖਵਾ ਦੂ ਉਹਨੂੰ, ਦੱਸੋ ਫਿਰ ਗਰੀਬ ਵਰਕਰ ਕਿੱਥੋਂ ਖਾਊਗਾ? ਐਵੇਂ ਹਾਸੇ ਵਾਲੀਆਂ ਗੱਲਾਂ ਕਰੀ ਜਾਂਦੇ ਨੇ, ਫੋਨ ਵਾਲੇ ਹੋਰ ਬਥੇਰੇ ਹੁੰਦੇ ਆ ਰੋਟੀ ਦਾ, ਜਿਹਨੇ ਕੰਮ ਕਰ ਲੈਣੇ ਆ। ਇਸੇ ਕਰਕੇ ਇਹ ਜਿਹੜੇ ਪਖੰਡਬਾਜ਼ੀ ਆ, ਅੱਜ ਮੈਂ ਇੱਕ ਸੁਣ ਲਿਆ ਸੀ, ਬੜਾ ਵਧੀਆ ਸੀ ਪ੍ਰੋਗਰਾਮ ਉਹਦਾ। ਉਹ ਕਹਿਣ ਲੱਗਾ ਵੇਖੋ, ਜੱਜ ਦੇ ਕੋਲ ਤੁਸੀਂ ਜਾਂਦੇ ਹੋ, ਸਰਿਆਂ ਪਤਾ ਵੀ ਰੀਡਰ ਪੈਸੇ ਲੈ ਰਿਹਾ, ਬਿਲਕੁਲ ਪਤਾ ਹੁੰਦਾ, ਐਂਡ ਅਦਾਲਤ ਦੇ ਵਿੱਚ ਬੈਠਾ ਲਈ ਜਾਂਦਾ ਹੁੰਦਾ, ਨਹੀਂ ਲਈ ਜਾਂਦਾ। ਚਲੋ
ਉਹ ਰੀਡਰ ਨੂੰ ਕੰਮ ਪੈਂਦਾ ਉਹ 12-12 ਘੰਟੇ ਕੰਮ ਵੀ ਕਰਦੇ ਸਵੇਰੇ ਕਈ ਵਾਰੀ 8 ਵਜੇ ਆ ਜਾਂਦੇ ਰਾਤ ਨੂੰ 6 ਵਜੇ ਜਾਂਦੇ ਕਿੰਨੇ ਵਜੇ ਜਾਂਦੇ ਚਲੋ ਠੀਕ ਹੈ ਜੱਜ ਨੂੰ ਪਤਾ ਸ਼ਾਮੀ ਮੇਰੇ ਘਰ ਇੰਨਾ ਫਰੂਟ ਭੇਜੀ ਆ ਭੇਜੀ ਕਿੱਥੋਂ ਭੇਜਣਾ ਉਹ ਬੰਦਾ ਕਹਿਣ ਡਿਆ ਸੀਗਾ ਵੀ ਸਾਡੇ ਕੇਸ ਜਿਹੜੇ ਆ 5 ਕਰੋੜ ਤੋਂ ਉੱਪਰ ਪੈਂਡਿੰਗ ਪਏ ਅਦਾਲਤਾਂ ਦੇ ਵਿੱਚ ਜੀ ਜੱਜਾਂ ਨੂੰ ਕਿਹਾ ਸਾਡੇ ਕੋਲ ਵੱਟੇ ਵੀ ਲੈ ਲਿਆ ਕਰੋ ਤੇ ਸਾਡੇ ਕੇਸ ਮੇਰੇ ਇਹੋ ਹੀ ਗੱਲ ਨੀ ਹੋਰ ਕੀ ਹੋਣਾ ਬਿਲਕੁਲ ਅੱਜ ਵੀ ਨਿਆਂਪਾਲਿਕਾ ਦੇ ਵਿੱਚ ਜਿਹੜੀਆਂ ਉਹ ਲਿਬੜੀਆਂ ਮੱਛੀਆਂ ਪਹੁੰਚ ਚੁੱਕੀਆਂ ਨੇ ਨਿਆਂਪਾਲਿਕਾ ਜੋ ਹੁੰਦਾ ਸਭ ਨੂੰ ਪਤਾ ਹੈ ਸਾਰਿਆਂ ਦੀ ਗੱਲ ਨੀ ਕਰਦੇ ਬਹੁਤ ਸਾਰੇ ਜੱਜ ਬਹੁਤ ਵਧੀਆ ਹੈਗੇ ਇਮਾਨਦਾਰ ਹੈਗੇ ਜਿਹਨਾਂ ਦੇ ਉੱਤੇ ਜ਼ੁਲਮ ਨਹੀਂ ਕਰ ਸਕਦੇ ਜਿਹੜੇ ਲੋਕਾਂ ਦਾ ਇਨਸਾਫ਼ ਵੀ ਕਰਦੇ ਆ ਜੀ ਦੂਸਰੀ ਚੀਜ਼ ਵੱਡੀ ਚੀਜ਼ ਇੱਕ ਜੱਜ ਜੂਨੀਅਰ ਡਿਵੀਜ਼ਨ ਬਣਦਾ ਹਾਂਜੀ ਉਹ ਬਕਾਇਦਾ ਤੌਰ ਤੇ ਐਗਜ਼ਾਮ ਪਾਸ ਕਰਦਾ ਉਹ ਇੰਟਰਵਿਊ ਪਾਸ ਕਰਦਾ ਫਿਰ ਜੱਜ ਬਣਦਾ ਆਡੀਸ਼ਨ ਸੈਸ਼ਨ ਜਾਂਦਾ ਜੀ ਇੱਕ ਜਿਹੜੇ PCMC ਜੁਡੀਸ਼ਲ ਬਣਦੇ ਨੇ PCS ਕਰਕੇ ਉਹ ਬਣਦੇ ਚਲੋ ਉਹ ਉੱਪਰ ਤੱਕ ਜਾਂਦੇ ਉਹਦੀ ਕੋਈ ਗੱਲ ਨੀ ਜੀ ਉਹ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੋਂ ਚਲੇ ਜਾਂਦੇ ਆ ਲੇਕਿਨ ਜਿਹੜੇ ਜੱਜ ਜਿਹੜੇ ਵਕੀਲਾਂ ਚੋਂ ਲੈ ਜਾਂਦੇ ਉਹ ਕੋਲ ਲੈ ਜਾਂਦੇ ਉਹਨਾਂ ਦਾ ਕੋਈ ਟੈਸਟ ਹੁੰਦਾ ਨਾ ਉਹ ਤੇ ਫਿਰ ਇੱਕ ਦੇ ਨੂੰ ਪੱਠੇ ਪਜੋੜੀਆਂ ਪਾਉਣ ਦੀ ਗੱਲ ਆ ਨਾ ਭਾਈ ਤੂੰ ਵੀ ਆ ਜਾ ਕੋਈ ਤੈਨੂੰ ਰੱਖ ਦਿੰਦੇ ਆਪਾਂ ਕੋਈ ਗੱਲ ਬਿਲਕੁਲ ਬਿਲਕੁਲ ਉਹਨਾਂ ਦੇ ਵੀ ਬਕਾਇਦਾ ਜੇ ਟੈਸਟ ਹੋਣੇ ਸ਼ੁਰੂ ਹੋ ਜਾਣ ਤੇ ਥੋੜੀ ਬਹੁਤੀ ਕੋਈ ਨਾ ਕੋਈ ਮੈਂ ਸੋਚਦਾ ਵੀ ਰਾਹਤ ਮਿਲ ਸਕਦੀ ਹੈ ਨਾਲੇ ਪੱਟੀ ਸਾਹਿਬ ਦੇਖੋ ਜਿਹੜਾ ਵਕੀਲ ਦੀ ਚੰਗੀ ਪ੍ਰੈਕਟਿਸ ਚੱਲਦੀ ਆ ਜੀ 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 ਉਹ ਜੱਜ ਨਹੀਂ ਬਣਦਾ ਉਹ ਜੱਜ ਨਹੀਂ ਬਣਦਾ ਜੱਜ ਨਹੀਂ ਬਣਦਾ ਜਾਂ ਫਿਰ ਜਿਹਨੇ ਜੱਜ ਬਣਨਾ ਉਹ ਫਿਰ ਜੱਜ ਹੀ ਬਣਦਾ ਉਹ ਜੱਜ ਹੀ ਬਣਦਾ ਉਹ ਜੱਜ ਹੀ ਬਣਦਾ ਠੀਕ ਹੈ ਉਹ ਜੱਜ ਹੀ ਬਣਦਾ ਹਾਂਜੀ ਹਾਂਜੀ ਹੈ ਚਲੋ ਤੇ ਹੁਣ ਆਪਾਂ ਅੱਗੇ ਤੁਰ ਗਏ ਜੀ ਥੋੜਾ ਜਿਹਾ ਵਿਕਰਮ ਮਜੀਠੀਏ ਤੇ ਪਹੁੰਚੀਏ ਕਹਿੰਦੇ ਕੈਪਟਨ ਸਰ ਆਪਣੇ ਨੇ ਭਗਵੰਤ ਮਾਨ ਨੇ ਮੁੱਠਾ ਚਾੜਦੀਆਂ ਕਹਿੰਦੇ ਇਹਨੂੰ ਪੁੱਠਾ ਭੇਜਣਾ ਵੈਸੇ ਸਵਾਲ ਤਾਂ ਬਣਦਾ ਸੀ ਆਪਣੇ ਨੂੰ ਢਿਲੋਰਾ ਨੂੰ ਉਹ ਬੜੀ ਮਸਾਲੇ ਦਾ ਗੱਲਾਂ ਕਰਦੇ ਪਰ ਕਰਦੇ ਗੱਲ ਚਲੋ ਕਰ ਲੈਂਦੇ ਹਾਂ ਹਾਂ ਦੱਸੋ ਤੁਸੀਂ ਬੇਸਿਕਲੀ ਵਿਕਰਮ ਸਿੰਘ ਮਜੀਠੀਆ ਜੀ ਤੁਹਾਨੂੰ ਪਤਾ ਹੋਏਗਾ ਕਿ ਜੇ ਇਹਨਾਂ ਦੇ ਪਰਿਵਾਰ ਦੇ ਵਿੱਚ ਚੱਲ ਜਾਈਏ ਤੇ ਜੋ ਕੁਛ ਪਰਿਵਾਰ ਚ ਹੁੰਦਾ ਰਿਹਾ ਸਭ ਨੂੰ ਪਤਾ ਦੁਨੀਆਂ ਨੂੰ ਪਤਾ ਜੀ ਜਦੋਂ ਇਹ 2005 ਦੇ ਵਿੱਚ ਆਏ ਆ ਤੇ ਇਹਨਾਂ ਮਜੀਠੇ ਹਲਕੇ ਦੇ ਵਿੱਚੋਂ ਵੱਡੇ ਵੱਡੇ ਧਨੰਤਰ ਪਾਸੇ ਕਰਦੇ ਸੀ ਤੇ ਉਦੋਂ ਇਹਨੂੰ ਕਿਹਾ ਗਿਆ ਸੀ ਰਾਜਮਿੰਦਰ ਨੂੰ ਤੂੰ ਹਾਰ ਕਿਉਂ ਗਿਆ ਉਹਨਾਂ ਮੈਂ ਸ਼ਰਾਬ ਦੀ ਵੰਡੀ ਖਰੀਦ ਕੇ ਹਾਰ ਗਿਆ ਬਿਲਕੁਲ ਠੀਕ ਗੱਲ ਤੇ ਮੁੜ ਕੇ ਸ਼ਰਾਬ ਦੀਆਂ ਭੱਟੀਆਂ ਡਿਸਟਰੀਆਂ ਲੱਗੀਆਂ ਉੱਥੇ ਜੋ ਮਰਜ਼ੀ ਕਰੋ ਤੁਹਾਨੂੰ ਕੀ ਪੁੱਛਣ ਵਾਲੀ ਐਸ਼ ਲਓ ਤੁਸੀਂ ਕੁਝ ਉਹਦੇ ਨਾਲ ਫਿਰ ਜਿਹੜਾ ਉਹ ਗੁਰਖ ਧੰਦਾ ਇਹਨਾਂ ਨੇ ਗੁਰਖ ਧੰਦਾ ਕਹਿੰਦੇ ਸ਼ਰਮ ਆਉਂਦੀ ਆ ਡਰੱਗ ਦਾ ਕੀਤਾ ਉਹ ਸਾਰਿਆਂ ਦੇ ਸਾਹਮਣੇ ਭੋਲੇ ਨੇ ਜਗਦੀਸ਼ ਭੋਲੇ ਨੇ ਕਚਹਿਰੀ ਚ ਖਲੋ ਕੇ ਕਿਹਾ ਸੀ ਵੀ ਸਾਡਾ ਸਰਗਣਾ ਮਜੀਠੀਆ ਜੀ ਤੇ ਬਾਦਲ ਸਾਹਿਬ ਨੇ ਕਹਿਤਾ ਨਹੀਂ ਜੀ ਉਹ ਨਿਰਲੇਪ ਅੱਜ ਵੀ ਤੁਸੀਂ ਕਿਤੇ ਪੁੱਛ ਪੜਤਾਲ ਹਰਦਿਆਲ ਸਿੰਘ DIG ਨੂੰ ਕਦੋਂ ਰਿਟਾਇਰ ਹੋ ਗਏ ਨੇ ਉਹ ਤਾਂ ਦੱਸ ਦਿਓ ਕਿ ਸਭ ਕੁਛ ਕੀ ਹੈ ਕੀ ਨਹੀਂ ਕੋਈ ਸੱਚੇ ਸੁੱਚੇ ਦੇ ਬੰਦੇ ਸੀਗੇ ਲੇਕਿਨ ਉਹਨਾਂ ਦੀ ਪੇਸ਼ ਨਹੀਂ ਗਈ ਉੱਥੇ ਜਦੋਂ ਭੋਲੇ ਨੂੰ ਫੜਨਾ ਸੀ ਤੇ ਭੋਲੇ ਨੂੰ ਮਿਲਣ ਵਾਸਤੇ ਸੁਖਵੀਰ ਬਾਦਲ ਆਉਂਦਾ ਸੀ ਤੇ ਉਹਨੇ ਪਹਿਲਾਂ ਕਹਿਤਾ ਸੀ ਬਾਦਲ ਸਾਹਿਬ ਇੱਥੇ ਨਾ ਆਇਆ ਕਰੋ ਇਹ ਸਾਡੀ ਹਿੱਟ ਲਿਸਟ ਜੀ ਫਿਰ ਉਹਨਾਂ ਬੰਦ ਕੀਤਾ ਸੀ ਉਹਨਾਂ ਉੱਥੇ ਹੁਣ ਇਹਦੇ ਵਿੱਚ ਵਿਕਰਮ ਮਜੀਠੀਆ ਜੇ ਕਿੰਗ ਪਿੰਨ ਕਹਿ ਦਿੱਤਾ ਤੇ 2018 ਦੇ ਵਿੱਚ ਇੱਕ STF ਬਣੀ ਸੀਗੀ ਜੀ ਉਸ STF ਨੇ ਜਿਹੜੀ ਉਹ ਹਾਈ ਕੋਰਟ ਦੇ ਜੱਜ ਸੂਰਿਆ ਸਾਹਿਬ ਤੇ ਬਣਾਈ ਸੀ ਉਹ STF ਨੇ ਰਿਪੋਰਟ ਦਿੱਤੀ ਸੀ ਜਿਹਦੇ ਵਿੱਚ ਵਿਕਰਮ ਮਜੀਠੀਆ ਮਨਜਿੰਦਰ ਬਿੱਟੂ ਜਗਜੀਤ ਚਾਹਲ ਤੇ ਜਗਦੀਸ਼ ਭੁੱਲਾ ਸਾਰੇ ਦੋਸ਼ੀ ਕਰ ਦਿੱਤੇ ਗਏ ਜੀ ਇਹਦੀ ਫੜਫੜੇ ਨਹੀਂ ਹੋਈ ਉਹ ਰਿਪੋਰਟ ਬੰਦ ਪਈ ਸੀ ਜੀ ਜਦੋਂ ਚੰਨੀ ਜੀ ਆ ਗਏ ਚਾਰ ਪੁੱਟਾਂ ਪਈਆਂ ਸੀ ਉੱਥੇ ਇੱਕ STP ਪਈ ਸੀ ਇੱਕ ED ਦੀ ਪਈ ਸੀ ਇੱਕ ਸ਼ਸ਼ੀਕਾਂਤ ਦੀ ਪਈ ਸੀ ਇੱਕ ਸਿੱਟ ਪਈ ਸੀ ਜਿਹੜੀ ਚਟੋਪਾਧਿਆ ਵਾਲੀ ਜੀ ਉਹਦੇ ਵਿੱਚੋਂ ਫਿਰ ਇਹ ਰਿਪੋਰਟ ਖੋਲੀ ਗਈ ਇਹ ਰਿਪੋਰਟ ਦੇ ਵਿੱਚੋਂ ਮਜੀਠੇ ਦੇ ਨਾਂ ਨਿਕਲਿਆ ਸਾਰੀ ਤਫਤੀਸ਼ ਕਰਕੇ ਤੇ ਉਹਦੇ 'ਚ ਮੁਕੱਦਮਾ ਦਰਜ ਕੀਤਾ 20 ਦਸੰਬਰ 2021 ਨੂੰ ਜੀ ਇਹ ਫਿਰ ਭਗੌੜਾ ਹੋ ਗਿਆ ਚਲੋ ਇਹਨੂੰ ਹਾਈ ਕੋਰਟ ਨੇ ਬੇਲ ਦੇ ਦਿੱਤੀ ਵੀ ਭਾਈ ਤੈਨੂੰ ਬੇਲ ਦਿੰਦੇ ਇਸ ਸ਼ਰਤ ਦੇ ਉੱਤੇ ਵੀ ਤੂੰ 24 ਫਰਵਰੀ ਨੂੰ ਜਦੋਂ ਤੇਰੀ 20 ਤਰੀਕ ਨੂੰ ਤੇਰੀ ਚੋਣ ਆ ਚੋਣ ਤੋਂ ਬਾਅਦ 24 ਨੂੰ ਜਾ ਕੇ ਤੂੰ ਲੋਅਰ ਕੋਰਟ 'ਚ ਪੇਸ਼ ਹੋਵੇ ਜੀ ਇਹਨੂੰ ਇੰਨਾ ਕੁ ਰਿਲੀਫ ਮਿਲ ਗਈ ਇਹਨੇ ਆਪਣੀ ਇਲੈਕਸ਼ਨ ਲੜੀ 20 ਤੋਂ ਬਾਅਦ 24 ਨੂੰ ਪੇਸ਼ ਹੋਇਆ ਤੇ ਇਹਨੂੰ ਬਕਾਇਦਾ ਤੌਰ 'ਤੇ ਅਦਾਲਤ 'ਤੇ ਜੇਲ੍ਹ ਭੇਜ ਦਿੱਤਾ ਪਟਿਆਲਾ ਜੇਲ੍ਹ 'ਚ ਪਟਿਆਲਾ ਜੇਲ੍ਹ 'ਚ ਕਹਿੰਦੇ ਜੀ VIP ਟ੍ਰੀਟਮੈਂਟ ਦਾ ਫਲਾਣਾ ਮਿਲਦਾ ਢਿੰਗਲਾ ਮਿਲਦਾ ਤੁਹਾਨੂੰ ਪਤਾ ਹਰਜੋਤ ਬੈਂਸ ਜਿਹੜਾ ਮਨਿਸਟਰ ਸੀਗਾ ਉਹ ਬੰਦਾ ਹੈ ਵੀ ਜਾਰਾਂ ਦਾ ਜਾ ਰਹੀ ਆ
ਚਲੋ ਜਾ ਕੇ ਕਹਿਤਾ ਕੁਛ ਨੀ ਮਿਲਦਾ ਤੇ ਮਿਲਦਾ ਸਭ ਕੁਛ ਸੀ ਕੁਝ ਸਾਰਾ ਕੁਝ ਹੀ ਮਿਲਦਾ ਸੀ ਐਵੇਂ ਕਹਿ ਰਹੇ ਹੋ ਠੀਕ ਹੈ ਜੀ ਹੁਣ ਉਹਦੇ ਵਿੱਚ ਜਦੋਂ ਇਹ ਹੁਣ ਚੱਲਿਆ ਗਿਆ ਜੀ ਉੱਥੇ ਇਹ ਚਲੇ ਗਿਆ ਤੇ ਮੁੜ ਕੇ 10 ਅਗਸਤ 2022 ਨੂੰ ਇਹਨੂੰ ਅਦਾਲਤ ਚੋਂ ਜਿਹੜੀ ਤਰੀਕ ਮਿਲਦੀ ਆ ਬੇਲ ਮਿਲਦੀ ਹਾਈ ਕੋਰਟ ਤੇ ਨਾਲ ਕਹਿੰਦੀ ਵੀ ਕੇਸ ਚ ਕੁਛ ਹੈ ਹੀ ਨੀ ਗਾ ਇਹ ਵੀ ਅਦਾਲਤ ਕਹਿ ਦਿੰਦੀ ਆ ਵੀ ਟ੍ਰਾਇਲ ਥੱਲੇ ਭੁਗਤਣਾ ਪਊਗਾ ਜਾ ਕੇ ਤੁਹਾਨੂੰ ਕੋਰਟ ਦੇ ਵਿੱਚ ਉਹਦੇ ਵਿੱਚ ਬਕਾਇਦਾ ਤਰੀਕਾਂ ਪੈ ਰਹੀਆਂ ਜਿਹੜੀਆਂ ਤਰੀਕਾਂ ਇਹ ਭੁਗਤ ਰਹੇ ਨੇ ਜੀ 6-5 ਮਹੀਨੇ ਤੇ ਬਿਲਕੁਲ ਚੇਤਾ ਨਹੀਂ ਆਇਆ ਸਰਕਾਰ ਨੂੰ ਵੀ ਯਾਰ ਅਸੀਂ ਇਹਨੂੰ ਚੈਲੰਜ ਕਰੀਏ ਹੁਣ ਜਦੋਂ ਉਹਨੇ ਸਰਕਾਰ ਦੀ ਢਿੱਬੀ ਟੈਟ ਕੀਤੀ ਬਾਹਰ ਆ ਕੇ ਬਿਆਨ ਤੇ ਬਿਆਨ ਬਿਆਨ ਤੇ ਬਿਆਨ ਤੇ ਹੁਣ ਇਹ ਸੁਪਰੀਮ ਕੋਰਟ ਚਲੇ ਗਏ ਨੇ ਕਿ ਇਹਦੀ ਬੇਲ ਰੱਦ ਕਰਾਉਣ ਵਾਸਤੇ ਅੱਛਾ ਜੀ ਇਹ ਇਮਤਿਹਾਨ ਆ ਬਿਕਰਮ ਸਿੰਘ ਮਜੀਠੀਆ ਦਾ ਵੀ ਜੇ ਉਹ ਸੁਪਰੀਮ ਕੋਰਟ ਚਲੇ ਗਿਆ ਤੇ ਸੁਪਰੀਮ ਕੋਰਟ ਵਿੱਚ ਜਿਹੜਾ ਸੀ ਉਹ ਸੂਰਿਆਕਾਂਤ ਜੱਜ ਸੀਗਾ ਸੂਰਿਆਕਾਂਤ ਤੇ ਮਹੇਸ਼ਵਰੀ ਜੱਜ ਲੱਗੀ ਸੀ ਸੂਰਿਆਕਾਂਤ ਨੇ ਕਹਿਤਾ ਵੀ ਮੈਂ ਇਹ ਕੇਸ ਨਹੀਂ ਸੁਣ ਸਕਦਾ ਜੀ ਕਿਉਂਕਿ ਇਹ ਐਸ ਟੀ ਐਫ ਮੈਂ ਬਣਾਈ ਸੀ ਉਹਨੇ ਆਪਣੇ ਲਾਂਭੇ ਕਰ ਲਏ ਉਹ ਵਕਤ ਫਿਰ ਜਸਟਿਸ ਕੋਲ ਚਲਾ ਗਿਆ ਹੁਣ ਉਹ ਆਪ ਸੁਣਦੇ ਕਿਸੇ ਹੋਰ ਨੂੰ ਦਿੰਦੇ ਤੇ ਪਤਾ ਕੋਈ ਨਹੀਂ ਲੇਕਿਨ ਵਿਕਰਮ ਮਜੀਠੀਆ ਲਈ ਕੋਈ ਨਵੇਂ ਸੰਕਟ ਪੈਦਾ ਹੋ ਸਕਦੇ ਨੇ ਜੀ ਜੇ ਉਹਨੇ ਸੁਪਰੀਮ ਕੋਰਟ ਨੇ ਇਹ ਰੱਦ ਕਰ ਦਿੱਤੀ ਤੇ ਸਵਾਏ ਜੇਲ੍ਹ ਜਾਣ ਤੋਂ ਫਿਰ ਵਿਕਰਮ ਮਜੀਠੀਆ ਕੋਲ ਰਸਤਾ ਕੋਈ ਰਹਿ ਇੱਧਰ ਪੰਜਾਬ ਸਰਕਾਰ ਨੇ ਡੈਰੀ ਜਿਹੜੀ ਹੈ ਸਰਕਾਰੀ ਡੈਰੀ ਅੱਜ ਕਰਤੀ ਹੈ ਜੀ ਤੇ ਪਹਿਲਾਂ ਤੁਹਾਨੂੰ ਪਤਾ ਹੋਣਾ ਵੀ ਪੰਜਾਬ ਸਰਕਾਰ ਦਾ ਉੱਤੇ ਲਿਖਿਆ ਹੁੰਦਾ ਸੀਗਾ ਉਹ ਆਪਣਾ ਸ਼ੇਰ ਲਾ ਕੇ ਤੇ ਪੰਜਾਬ ਸਰਕਾਰ ਦਾ ਸਾਲ ਲਿਖਿਆ ਹੁੰਦਾ ਸੀ ਤੇ ਉੱਪਰ ਕਈ ਵਾਰੀ ਇੱਕ ਓਂਕਾਰ ਲਿਖਿਆ ਹੁੰਦਾ ਜਾਂ ਕੁਛ ਹੋਰ ਲਿਖਿਆ ਹੁੰਦਾ ਸੀ ਐਤਕੀ ਫਿਰ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੀ ਤਸਵੀਰ ਲਾਤੀ ਹੈ ਤੇ ਆਪ ਕੀ ਸਰਕਾਰ ਆਪਣੀ ਫੋਟੋ ਲਾ ਕੇ ਤੇ ਲਿਖਤਾ ਜੀ ਕੋਈ ਨੀ ਆਪ ਕੀ ਸਰਕਾਰ ਪਹਿਲਾਂ ਤੇ ਜਲੰਧਰ ਪਤਾ ਲੱਗ ਜਾਣਾ ਮੁੜ ਕੇ 24 ਪਤਾ ਲੱਗ ਜਾਣਾ ਸਰਕਾਰ ਆਪਣੀ ਵੀ ਕਿਹੋ ਰਹੀ ਹੈ ਚਲੋ ਤੇ ਹੁਣ ਕਹਿੰਦੇ ਇੱਕ ਪ੍ਰੋਫੈਸਰ ਜਗਰੂਪ ਸਿੰਘ ਹੈਗੇ ਯੂਨੀਵਰਸਿਟੀ ਤੋਂ ਹੈਗੇ ਨੇ ਜੀ ਕਾਫੀ ਇੰਟੈਲੀਜੈਂਟ ਇਸ ਖਾਤੇ ਵਿੱਚ ਔਰ ਉਹਨਾਂ ਨੇ ਜੋ ਜੋ ਕਿਹਾ ਸੀ ਪਿੱਛੇ ਉਹਨਾਂ ਨੇ ਕਿਹਾ ਸੀ ਤੇ ਇੰਨੀ ਇੱਥੋਂ ਤੱਕ ਸੀਟਾਂ ਜਿਹੜੀਆਂ ਆਮ ਆਦਮੀ ਖੜ ਕੇ ਜਿਹੜੀ ਉਹ ਸਰਕਾਰ ਬਣਾ ਸਕਦੀ ਹੈ ਡਿਬੇਟ ਥੋੜ੍ਹਾ ਤੁਸੀਂ ਉਹਨਾਂ ਨੂੰ ਜੀ ਮੈਂ ਕੁਛ ਦੀ ਇੰਟਰਵਿਊ ਸੀ ਮੇਰੀ ਉਹ ਪਾਈ ਉਹਨਾਂ ਨੂੰ ਤੇ ਉਹਨਾਂ ਮੈਨੂੰ ਉੱਤੇ ਕਮੈਂਟ ਕੀਤਾ ਕਿ ਹੁਣ ਇਹਨਾਂ ਦਾ ਅੱਜ ਤੋਂ ਬਾਅਦ ਡਾਊਨਫਾਲ ਆ ਬਾਡੀ ਕੋਈ ਨੀ ਹੈਗੀ ਤੇ ਕੰਮ ਕਿਸੇ ਨੇ ਕਰਨਾ ਤੁਸੀਂ ਕੋਈ ਟੋਕਣ ਵਾਲਾ ਹੀ ਨਹੀਂ ਉਹ ਜਿਹੜਾ ਹਵਾ ਵਗੀ ਸੀ ਬੁੱਲੇ ਆ ਗਿਆ ਹੁਣ ਗਾ ਬੱਲਾ ਬੱਲਾ ਕੋਈ ਨੀ ਵੜੇ ਤੇ ਉਹਨੂੰ ਇੱਧਰ ਦੇਖੋ ਚੀਜ਼ ਦੇਖੋ ਫਰਕ ਕਿੰਨਾ ਹਰਿਆਣੇ ਵਾਲੇ ਬਲਾਤਕਾਰੀ ਸਾਧ ਨੂੰ ਪਰੋਲ ਤੇ ਪਰੋਲ ਮਿਲ ਰਹੀ ਹੈ ਤੇ ਗੁਜਰਾਤ ਵਾਲੇ ਬਲਾਤਕਾਰੀ ਨੂੰ ਇੱਕ ਹੋਰ ਉਮਰ ਕੈਦ ਹੋਊਗੀ ਜੀ ਹੈ ਵੇਖੋ ਜਿਹੜਾ ਆਸਾਰਾਮ ਬਾਪੂ ਆ ਜਦੋਂ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਸੀ ਤੇ ਇਹਦੇ ਦਰਬਾਰ ਚ ਗਏ ਸੀ ਤੇ 10 ਫੁੱਟਾ ਆਪਣਾ ਉੱਚਾ ਤੱਕ ਲਾ ਕੇ ਬੈਠਾ ਸੀ ਥੱਲੇ ਨਹੀਂ ਸੀ ਆਇਆ ਜੀ ਤੇ ਵਾਜਪਾਈ ਸਰ ਨੇ ਬੜੀਆਂ ਸਿਫਤਾਂ ਕੀਤੀਆਂ ਸੀ ਇਹਦੀਆਂ ਵੀ ਬੱਲੇ ਬਾਪੂ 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 ਨਾ ਮੋਦੀ ਨੇ ਵੀ ਕੀਤੀਆਂ ਹੋਈਆਂ ਜੀ ਮੋਦੀ ਨੇ ਵੀ ਕੀਤੀਆਂ 2013 ਦੇ ਵਿੱਚ ਇਹ ਕੇਸ ਉੱਤੇ ਬਣਦਾ ਜੀ ਆ ਨਾਬਾਲਗ ਦਾ ਬਲਾਤਕਾਰ ਦਾ ਕੇਸ 7 ਬੰਦਿਆਂ ਤੇ ਪਰਚਾ ਦਰਜ ਹੁੰਦਾ ਵਾ ਬਕਾਇਦਾ ਤੌਰ ਤੇ ਤੇ ਅਦਾਲਤ ਦੀ ਗੱਲ ਸੁਣੋ ਤੁਸੀਂ ਅਦਾਲਤ ਵਿੱਚੋਂ 6 ਨੂੰ ਬਰੀ ਕਰਦੀ 1 ਨੂੰ ਉਮਰ ਕਰ ਦਿੰਦੀ ਹੈ ਅੱਛਾ ਜੀ 6 ਬੰਦੇ ਬਰੀ ਕਰਦੇ ਉੱਚੋਂ 1 ਨੂੰ ਉਮਰ ਕਹਿ ਦਿੱਤੀ ਕੱਲ ਇਹਨੂੰ ਦੋਸ਼ੀ ਠਹਿਰਾਇਆ ਸੀ ਤੇ ਅੱਜ ਇਹਨੂੰ ਸਜ਼ਾ ਸੁਣਾਤੀ ਹੈ ਇਹੋ ਜਿਹਾ ਲੁੱਟਿਆ ਸਾਧ ਆ ਜੀ ਇਹਨੇ ਕੀ ਕੀਤਾ ਵੀ ਇਹਨੂੰ ਏਮ ਦੇ ਵਿੱਚ ਮੈਡੀਕਲ ਟੈਸਟ ਵਾਸਤੇ ਲੈ ਕੇ ਗਏ ਦਿੱਲੀ ਦੇ ਏਮ ਚ ਜੋਧਪੁਰੇ ਸੀ ਇੱਥੇ ਮੁੜ ਕੇ ਬਿਮਾਰ ਹੋ ਗਿਆ ਦਿੱਲੀ ਲੱਗ ਗਿਆ ਤੇ ਏਮ ਟੈਸਟ ਹੋਣਾ ਸੀ ਇਹਦਾ ਜੀ ਟੈਸਟ ਹੋਣਾ ਸੀ ਤੇ ਉੱਥੇ ਇੱਕ ਨਰਸ ਨੂੰ ਕਹਿੰਦਾ ਵੀ ਮੈਨੂੰ ਕੁਛ ਖਾਣ ਨੂੰ ਦਿਓ ਉਹ ਨਰਸ ਭਲੀ ਸੀ ਵਿਚਾਰੀ ਉਹਨੇ ਕੰਟੀਨ ਤੋਂ ਇੱਕ ਬ੍ਰੈਡ ਲਿਆਂਦੀ ਨਾਲ ਜਿਹੜਾ ਸੀ ਉਹ ਬਕਾਇਦਾ ਤੌਰ ਤੇ ਮੱਖਣ ਦੀ ਟਿੱਕੀ ਲਿਆਂਦੀ ਤੇ ਉਹ ਬਾਪੂ ਨੂੰ ਜਿਹੜਾ ਸੀ ਮੱਖਣ ਲਾ ਲਾ ਕੇ ਦੇਵੇ ਜੀ ਵੀ ਬਾਪੂ ਜੀ ਖਾ ਲਓ ਇਹ ਉਹਨੂੰ ਕੀ ਕਹਿੰਦਾ ਮੱਖਣ ਲਾਉਣ ਦੀ ਕੀ ਲੋੜ ਸੀ ਤੁਸੀਂ ਆਪ ਹੀ ਮੱਖਣ ਵਰਗੀ ਇਹੋ ਜਿਹੇ ਬੰਦੇ ਨੂੰ ਫਿਰ ਤੁਸੀਂ ਇਹ ਸਜ਼ਾ ਤੇ ਇਹ ਮਿਲਣੀ ਚਾਹੀਦੀ ਹੈ ਨਾ ਉਹ ਤਾਂ ਵਿਚਾਰੀ ਨਰਸ ਜੀ ਹਸਪਤਾਲ ਛੱਡਿਆ ਉਹਨੇ ਕੋਈ ਗੱਲ ਨਹੀਂ ਇਸ ਕਰਕੇ ਜਿਹੜਾ ਵਾ ਇਹ ਬੰਦੇ ਜਿਹੜੇ ਇਹੋ ਜਿਹੇ ਨੇ ਉਹ ਅੰਦਰ ਹੀ ਚਾਹੀਦੇ ਆ ਤੇ ਜਿਹੜੀ ਤੁਸੀਂ ਗੱਲ ਕੀਤੀ ਆ ਰਾਮ ਰਹੀਮ ਦੀ ਤੇ ਜਿਹੜੇ ਸਾਧ ਨੂੰ ਸਰਕਾਰੀ ਫੰਕਸ਼ਨ ਤੇ ਬੁਲਾਇਆ ਜਾ ਰਿਹਾ ਭਾਜੀ ਤੁਸੀਂ ਆਓ ਸਾਡੇ ਸਮਾਗਮ ਦੀ ਸ਼ੋਭਾ ਵਧਾਓ ਬਾਕੀ ਕੀ ਰਹਿ ਗਿਆ ਉਹਦੇ ਬਾਰੇ ਦੱਸੋ
ਮਜਲਿਸ ਹੁੰਦੀ ਆ ਬਿਲਕੁਲ ਜਿਹੜੀ ਪ੍ਰੇਮੀ ਕਿਰਾਇਆ ਨਾ ਆਪਣਾ ਸਮਾਗਮ ਕਿਰਾਇਆ ਸਵਾਲ ਦੇਖੋ ਦਾਨੇ ਵਾਲੀ ਸਾਹਿਬ ਇੱਕ ਗੱਲ ਤੋਂ ਥੋੜਾ ਜਿਹਾ ਅਫਸੋਸ ਤੈਨੂੰ ਦੇ ਰਿਹਾ ਦੁਰਸਤ ਹੈ ਵੱਖਰੀ ਗੱਲ ਮੌੜ ਬੰਬ ਧਮਾਕੇ ਵਾਲੇ ਜਿਹੜੇ ਬੰਦੇ ਬੱਚੇ ਮਾਰੇ ਗਏ ਸੀ ਉਹਨਾਂ ਦੇ ਪਰਿਵਾਰਾਂ ਨੇ ਬਕਾਇਦਾ ਤੌਰ ਤੇ ਪ੍ਰੋਟੈਸਟ ਕੀਤਾ ਕਿ ਸਾਡੇ ਅੱਲੇ ਜਖਮਾਂ ਨੂੰ ਕਿਉਂ ਛੇੜ ਰਹੇ ਹੋ ਸਲਾਬਤਪੁਰੇ ਫਿਰ ਤੁਸੀਂ ਉਹਦਾ ਬੜਾ ਵੱਡਾ ਸਮਾਗਮ ਕਰਾ ਰਹੇ ਹੋ 300 ਤੁਸੀਂ ਪੁਲਿਸ ਮੁਲਾਜ਼ਮ ਲਾ ਤੇ ਆ ਜਿਹੜੀ ਸਾਡੀਆਂ ਸਿੱਖ ਜਥੇਬੰਦੀਆਂ ਉਹਨੂੰ ਬਾਬਾ ਅਮਰੀਕ ਸਿੰਘ ਹੋਰੀ ਘੇਰਨ ਚੱਲੇ ਗਏ ਆ ਤੇ ਬਾਬਾ ਅਮਰੀਕ ਸਿੰਘ ਹੋਰੀ ਤੁਸੀਂ ਬੜੀ ਦੇਰ ਬਾਅਦ ਬਾਹਰ ਨਿਕਲੇ ਵੇਖੇ ਹੋਣੇ ਤੇ ਬਾਬੇ ਅਮਰੀਕ ਸਿੰਘ ਚਾਹੀਦਾ ਸੀ ਵੀ ਭਾਈ ਇਹਨਾਂ ਦੀ ਲਕੀਰ ਲੱਗੇ ਵੱਡੀ ਲਕੀਰ ਪਾਓ ਜੇ ਕਰ ਸਕਦੇ ਉਹ ਨੀ ਕੰਮ ਕਰਨਾ ਆਪਾਂ ਜਿਹੜਾ ਬਹਿਬਲ ਕਰਾਂ ਮੋਰਚੇ ਤੇ ਖੜੇ ਸੀ ਸਾਡੇ ਸਿੰਘ 15 ਕੁ ਤੇ ਇਹਨਾਂ ਦੀਆਂ 3 ਗੱਡੀਆਂ ਸੀ ਜਿਹਦੇ 150 ਬੰਦਾ ਹੈਗਾ ਸੀ ਜੀ ਜੇ ਉੱਥੇ ਟਕਰਾ ਜਾਂਦਾ ਫਿਰ ਕੀ ਬਣਦਾ ਚਲੋ ਉਹ ਜਿਆਦੀਆਂ ਬੀਬੀਆਂ ਸੀ ਬੱਚੀਆਂ ਸੀ ਉਹਦੇ ਜਾ ਕੇ ਸਭ ਕੁਝ ਜਿਹੜਾ ਹੈਗਾ ਸੀ ਸੁਖਰਾਜ ਸਿੰਘ ਉਹਨਾਂ ਨੇ ਜਾ ਕੇ ਲਾਂਤਾ ਪਾਈ ਤੁਸੀਂ ਕਿਹੜੇ ਪਾਸੇ ਚੱਲੇ ਹੋ ਚਲੋ ਗੱਡੀਆਂ ਉੱਥੋਂ ਵਾਪਸ ਉੜ ਗਈਆਂ ਕਿਸੇ ਹੋਰ ਰਸਤੇ ਥਾਈ ਕਿਤੇ ਲਈਆਂ ਪਹੁੰਚਗੀਆਂ ਉੱਥੇ ਜੀ ਲੇਕਿਨ ਮੈਂ ਨਾ ਵੀ ਇਹਨਾਂ ਨੂੰ ਰੋਕਣ ਦੀ ਬਜਾਏ ਤੁਸੀਂ ਇਹਨਾਂ ਦੇ ਘਰ ਘਰ ਜਾ ਕੇ ਪ੍ਰਚਾਰ ਕਰੋ ਸਿੱਖੀ ਦਾ ਦੱਸੋ ਸਿੱਖੀ ਕੀ ਹੈਗੀ ਤਾਂ ਬਿਲਕੁਲ ਸਹੀ ਗੱਲ ਹੈ ਉਹ ਆਪਦਾ ਕੰਮ ਕਰੀ ਜਾਂਦੇ ਤੁਸੀਂ ਆਪਦਾ ਲਕੀਰ ਵੱਡੀ ਖਿੱਚੋ ਨਾ ਵੀਰ ਬਲਾਉਂਗੂ ਵੀਰ ਵੱਡੀ ਖਿੱਚੋ ਦਾਨੇ ਵਾਲੀਆ ਸਾਹਿਬ ਉੱਤਰ ਪ੍ਰਦੇਸ਼ 'ਚ ਇੱਕ ਭੀਮ ਸੈਨਾ ਬਣੀ ਜੀ ਉਹਦੇ ਮੁਖੀ ਨੇ ਚੰਦਰ ਸ਼ੇਖਰ ਵੈਸੇ ਤੇ ਉਹ ਬਸਪਾ ਦੇ ਪੈਰਲਰ ਬਣੀ ਆ ਉਹਦੀ ਕਾਫੀ ਉੱਥੇ ਜਿਹੜੀ ਗਿਣਤੀ ਵੀ ਹੈਗੀ ਉਹਨਾਂ ਦੀ ਜੀ ਇੱਕ ਮਨੋਜ ਸਿੰਘ ਹੈਗਾ ਵਾ ਲੁਧਿਆਣੇ ਸਾਡੇ ਆਪਣੇ ਉਹ ਹਰਿਆਣੇ ਤੋਂ ਐਡਵੋਕੇਟ ਮਨੋਜ ਸਿੰਘ ਜੀ ਉਹਨੇ ਸਿੱਖੀ ਤੇ ਬੜੀ ਸਟੱਡੀ ਕੀਤੀ ਤੇ ਉਹ ਜਿਹੜਾ ਸਾਡਾ ਹੈਗਾ ਸੀ ਨਾ ਕਿਸਾਨੀ ਅੰਦੋਲਨ ਉਹ ਤੋਂ ਬੜਾ ਪ੍ਰਭਾਵਿਤ ਹੋਇਆ ਸੀ ਅੱਛਾ ਜੀ ਉਹ ਸਿੱਖ ਸੱਜ ਗਿਆ ਸੀ ਅੱਜ ਵੀ ਨੇ ਦਾੜਾ ਪ੍ਰਕਾਸ਼ ਕੀਤਾ ਪੂਰਾ ਤੇ ਦਰਸਾਰ ਸੁਣਦਾ ਬੜੀ ਸੋਹਣੀ ਅੱਛਾ ਜੀ ਇਹਨੇ ਉਹਨੂੰ ਪੁੱਛਿਆ ਵੀ ਮੈਨੂੰ ਇਹ ਦੱਸੋ ਵੀ ਡਾਕਟਰ ਅੰਬੇਦਕਰ ਜਿਹੜੇ ਗਏ ਸੀਗੇ ਅੰਮ੍ਰਿਤਸਰ ਦੇ ਵਿੱਚ ਸਿੱਖ ਸੱਜਣ ਵਾਸਤੇ ਕਿਉਂ ਨੀ ਸਿੱਖ ਸੱਜ ਸਕੇ ਉਹ ਕਹਿੰਦਾ ਤੈਨੂੰ ਜਹਿਦਰ ਅਕਾਲ ਤਖ਼ਤ ਮਿਲਾ ਦਿੰਦੇ ਜੀ ਅੱਜ ਬਕਾਇਦਾ ਤੌਰ ਤੇ ਉਹ ਚੰਦਰ ਸ਼ੇਖਰ ਹੋਰੀ ਆਪਣੇ ਸਾਥੀਆਂ ਨਾਲ ਇੱਥੇ ਦਰਬਾਰ ਸਾਹਿਬ ਆਏ ਮੱਥਾ ਟੇਕਿਆ ਤੇ ਜਹਿਦਰ ਨੂੰ ਸਵਾਲ ਪੁੱਛਿਆ ਜੀ ਵੀ ਜੇ ਡਾਕਟਰ ਅੰਬੇਦਕਰ ਸਿੱਖ ਬਣਨ ਵਾਸਤੇ ਇੱਥੇ ਆਏ ਸੀ ਤਾਂ ਤੁਸੀਂ ਸਿੱਖ ਕਿਉਂ ਨੀ ਬਣਾਇਆ ਜਵਾਬ ਅੱਗੋਂ ਅਸੀਂ ਜਥੇਦਾਰ ਦਾ ਵੀ ਪੰਡਿਤ ਜਵਾਹਰ ਲਾਲ ਨਹਿਰੂ ਤੇ ਮਹਾਤਮਾ ਗਾਂਧੀ ਬੇਈਮਾਨ ਸੀ ਜਿਹਨੇ ਰੋਕਿਆ ਉਹਨਾਂ ਨੂੰ ਜੀ ਅੱਛਾ ਕਿਉਂ ਪੰਡਿਤ ਜਵਾਹਰ ਲਾਲ ਨਹਿਰੂ ਦੇ ਜਿਹੜੇ ਸਿੱਖਾਂ ਨਾਲ ਵਾਅਦੇ ਕੀਤੇ ਸੀ ਕਿ ਪੂਰੇ ਕੀਤੇ ਆਜ਼ਾਦੀ ਤੋਂ ਬਾਅਦ ਉਲਟਾ ਕਹਿਤਾ ਮਾਸਟਰ ਤਾਰਾ ਜੀ ਮਾਸਟਰ ਜੀ ਪਿਛਲੀ ਗੱਲਾਂ ਭੁੱਲ ਜਾਓ ਨਵੀਂ ਗੱਲ ਕਰੋ ਇਸ ਕਰਕੇ ਇਹ ਬੇਈਮਾਨ ਸੀ ਵੀ ਜੇ ਇਹ ਡਾਕਟਰ ਅੰਬੇਦਕਰ ਸਿੱਖ ਸੱਜ ਗਿਆ ਤੇ ਇਹਨੂੰ ਇੱਕ ਵੱਡੀ ਵੱਡੀ ਧਿਰ ਮਿਲ ਜਾਣੀ ਆ ਤੇ ਧਿਰ ਨਹੀਂ ਮਿਲ ਜਾਣੀ ਅਸੀਂ ਉਹਨੂੰ ਰੋਕਣ ਵਾਲੇ ਗਾਂਧੀ ਤੇ ਜਵਾਹਰ ਲਾਲ ਨਹਿਰੂ ਸੀ ਜੀ ਨਾਲ ਉਹਨੇ ਇੱਕ ਕਿਤਾਬ ਦਿੱਤੀ ਉਹਨੂੰ ਵੀ ਇਹ ਕਿਤਾਬ ਗਿਆਨੀ ਮੱਲ ਸਿੰਘ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਇਹ ਰਾਜੀ ਸਾਡੇ ਜਹਿਦਰ ਰਹੇ ਨੇ ਜੀ ਉਹਨਾਂ ਨੇ ਲਿਖੀ ਆ ਉਹ ਕਹਿੰਦਾ ਇਹ ਪੰਜਾਬੀ ਚ ਲਿਖੀ ਆ ਤੇ ਪੰਜਾਬੀ ਮੈਂ ਸਿੱਖੂਗਾ ਤੇ ਪੜੂੰਗਾ ਵੀ ਆਪ ਹੀ ਉਹ ਨੀਲੇ ਰੰਗ ਦੀ ਦਸਤਾਰ ਛਾ ਕੇ ਮੁੱਛਾਂ ਰੱਖੀਆਂ ਦਾੜੀ ਲੇਗੀ ਜੀ ਮੁੱਛਾਂ ਰਹਿ ਨੀਲੇ ਰੰਗ ਦੀ ਦਸਤਾਰ ਸਜਾ ਕੇ ਆਇਆ ਸੀ ਬੀਜੇਪੀ ਬਾਰੇ ਉਹਨੇ ਗੱਲ ਕੀਤੀ ਵੀ ਬੀਜੇਪੀ ਜਿਹੜੀ ਆ ਇਹ ਧਰਮ ਦੇ ਨਾਂ ਤੇ ਵੰਡੀਆਂ ਪਾ ਕੇ ਲੋਕਾਂ ਨੂੰ ਗਮਰਾਹ ਕਰਕੇ ਰਾਜ ਕਰਨਾ ਚਾਹੁੰਦੀ ਹੈ ਜੀ ਤੇ ਬੰਦੀ ਸਿੰਘਾਂ ਦੀ ਗੱਲ ਕੀਤੀ ਵੀ ਬੰਦੀ ਸਿੰਘ ਜਿਹੜੇ ਨੇ ਉਹ ਵੇਖੋ ਕਾਨੂੰਨੀ ਤੌਰ ਤੇ ਜਿਹਨੂੰ ਸਜ਼ਾ ਪੂਰੀ ਹੋ ਚੁੱਕਦੀ ਤੇ ਮਨੁੱਖੀ ਅਧਿਕਾਰਾਂ ਦਾ ਮਾਮਲਾ ਵਾ ਇਹ ਸਰਕਾਰ ਨੂੰ ਛੱਡਣੇ ਚਾਹੀਦੇ ਆ ਜੀ ਚਲੋ ਦੋ ਤਿੰਨ ਨੇ ਗੱਲਾਂ ਕੀਤੀਆਂ ਵਧੀਆ ਕੀਤੀਆਂ ਲੇਕਿਨ ਉੱਥੇ ਉਹਨੇ ਵਕਤ ਪਾਇਆ ਪਿਆ ਬਸਪਾ ਨੂੰ ਤੇ ਭਾਜਪਾ ਨੂੰ ਉੱਪਰ ਪਸੇ ਦੇਸ਼ ਜੀ ਤੇ ਅੱਜ ਉਹ ਇੱਥੇ ਜਹਿਦਰ ਅਕਾਲ ਤਖ਼ਤ ਨੂੰ ਮਿਲ ਕੇ ਆਇਆ ਵਾ ਤੇ ਜੇ ਜਹਿਦਰ ਨੂੰ ਉਹ ਆਪ ਆ ਕੇ ਮਿਲੇ ਤੁਸੀਂ ਨੀ ਕਿਉਂ ਜਾ ਸਕਦੇ ਤੁਸੀਂ ਜਾ ਵੜੋ ਹਾਂ ਲੇਕਿਨ ਸਿਆਪਾ ਇਸ ਗੱਲ ਦਾ ਦਾਨੇ ਵਾਲੀ ਸਾਹਿਬ ਜਿਹਦੇ ਅਗਲੇ ਪਾਸੇ ਚੱਲਦੀਆਂ ਦੋ ਗੱਡੀਆਂ ਅੱਗੇ ਚੱਲਦੀਆਂ ਗਨਮੈਨ ਦੋ ਪਿੱਛੇ ਚੱਲਦੀਆਂ ਉਹ ਖੁਦ ਲੱਗੇ ਕੋਲ ਲੱਗੂਗਾ ਨਹੀਂ ਦੂਜੇ ਵੀ ਜਿਹੜੇ ਹੋਰ ਹੈਗੇ ਉਹਨਾਂ ਨੂੰ ਵੀ ਨੀ ਨੇੜੇ ਉਹ ਵੀ ਨੇੜੇ ਲੱਗਣ ਦਿੰਦੇ ਜੇ ਕੋਈ ਦੂਜਾ ਜਾਂਦਾ ਗੱਲ ਉਹਨੂੰ ਡਾਂਗ ਖਿੱਚ ਲੈਂਦੇ ਬਿਲਕੁਲ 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 ਸਾਨੂੰ ਤਾਂ ਡਾਂਗ ਹੀ ਚੱਕ ਲਈ ਜੀ ਸਾਨੂੰ ਤਾਂ ਗੱਲ ਹੀ ਨੀ ਦਲੀਲ ਨਾਲ ਤਾਂ ਗੱਲ ਹੀ ਨੀ ਕਰਨੀ ਉਹਦੀ ਦਾਨੇ ਵਾਲੀਆ ਸਾਹਿਬ ਤੁਹਾਨੂੰ ਇੱਕ ਹੋਰ ਅਫਸੋਸ ਦੀ ਗੱਲ ਦੱਸਣਾ ਚਾਹੁੰਦਾ ਜੀ
ਸ਼੍ਰੋਮਣੀ ਕਮੇਟੀ ਨੇ ਬਣਾਈ ਆ ਇੱਕ ਕੌਮਾਂਤਰੀ ਅੰਤਰਰਾਸ਼ਟਰੀ ਸਲਾਹਕਾਰ ਬੋਰਡ ਬਣਾਇਆ ਜੀ, ਉਹਦੇ ਚਾਹੀਦੇ ਵਿਦਵਾਨ ਦੇ ਅੰਤਰਰਾਸ਼ਟਰੀ ਸਲਾਹਕਾਰ ਬੋਰਡ ਬਣਾਇਆ ਤੇ ਵਿਦਵਾਨ ਪਾਓ ਚ ਜੀ, ਉਹ ਚ ਵਿਦਵਾਨ ਨੀ ਪਾਏ ਗਏ, ਉਹ ਚ ਧਨਵਾਨ ਪਾਏ ਗਏ ਨੇ ਦੱਸੋ, ਤੇ ਜਿਹਨਾਂ ਵਿੱਚ ਬਹੁਤੇ ਸ਼ਰਾਬੀ ਕਵੀ ਵੀ ਹੈਗੇ। ਮੈਨੂੰ ਪਰਸੋਂ ਰਾਤ ਫੋਨ ਆਇਆ, ਮੈਂ ਕਹਿੰਦਾ ਤੌਰ ਤੇ ਅਮਰੀਕਾ ਤੋਂ ਜਥੇਦਾਰ ਦਾ ਜੀ, ਕਹਿੰਦਾ ਜੀ ਤੁਸੀਂ ਦੋ ਤਿੰਨ ਰੇਡੀਓ ਤੇ ਟੀਵੀ ਤੇ ਵੀ ਕੰਮ ਕਰ, ਤੁਹਾਡੇ ਨਾਲ ਗੱਲ ਕਰਨੀ, ਮੈਂ ਦੱਸੋ ਜਥੇਦਾਰ ਜੀ। ਉਹਨੇ ਮੈਨੂੰ ਸਾਰੀ ਗੱਲ ਸਮਝਾਈ ਵੀ ਵੇਖੋ ਇੱਥੇ ਵਿਦਵਾਨਾਂ ਦੀ ਲੋੜ ਕਿ ਧਨਵਾਨਾਂ ਦੀ ਲੋੜ, ਜੇ ਧਨਵਾਨਾਂ ਦੀ ਲੋੜ ਤੇ ਬਾਬੇ ਨਾਲ ਥੋੜੇ ਧਨਵਾਦ ਧੰਨ ਦੇਣ ਵਾਲੇ ਹੈਗੇ ਸੀਗੇ, ਜੇ ਧੰਨ ਦੀ ਲੋੜ ਸੀ ਗੁਰੂ ਸਾਹਿਬ ਦੀ ਅਰਜਨ ਬਦਲ ਦੇ ਪਾਤਸ਼ਾਹ ਦੀ ਕਿਉਂ ਸ਼ਹਾਦਤ ਹੁੰਦੀ, ਬਥੇਰੇ ਧੰਨ ਦੇਣ ਵਾਲੇ ਹੈਗੇ ਸੀ ਉਹਨਾਂ ਨੂੰ। ਇਸ ਕਰਕੇ ਸਾਡੀ ਜਿਹੜੀ ਵਿਚਾਰਧਾਰਾ ਉੱਥੇ ਦੇ ਖੜੇ ਅਸੀਂ ਨਾ ਉਹ ਤੋਂ ਦੂਰ ਭੱਜ ਚੁੱਕੇ ਹਾਂ, ਤੇ ਸ਼੍ਰੋਮਣੀ ਕਮੇਟੀ ਕੋਲ ਜਵਾਬ ਨਹੀਂ ਪੁੱਛਿਆ ਉਹਨਾਂ ਦੇ ਪੀ ਆਰ ਨੂੰ ਜੀ, ਮੈਂ ਕਿਹਾ ਇਹ ਵਿਦਵਾਨਾਂ ਦੀ ਕਮੇਟੀ ਕਿ ਧਨਵਾਨਾਂ ਦੀ ਕਮੇਟੀ, ਉਹ ਹੱਸ ਕੇ ਟਾਲਤਾ, ਕਹਿੰਦਾ ਸਾਨੂੰ ਕੀ ਪਤਾ ਜੀ ਅਸੀਂ ਪ੍ਰੈਸ ਬਣਾਉਣ ਵਾਲੇ ਬੰਦੇ ਹੈਗੇ। ਅੱਛਾ ਦੱਸੋ, ਇਹ ਹਾਲਤ ਆ ਸਾਡੀ ਕੌਮ ਦੀ, ਤੇ ਤੁਸੀਂ ਕਹਿੰਦੇ ਵੀ ਲੋਕ ਜਿਹੜੇ ਉਹ ਰਾਮ ਰਹੀਮ ਕੋਲ ਜਾ ਰਹੇ ਆ, ਕੀ ਕਰਨ ਵੀਰੇ, ਕਿਹੜੇ ਖੂਜ ਪੈ ਜਾਂਦੇ, ਤੁਸੀਂ ਪੁੱਛਣ ਵਾਲੇ ਕੋਈ ਨੀ ਹੈਗੇ, ਦੱਸਣ ਵਾਲੇ ਨੀ ਹੈਗੇ। ਇਹ ਤੇ ਸਾਡੀ ਜਿਹੜੀ ਆ ਤਰਾਸਦੀ ਆ, ਅਸੀਂ ਲੋਕਲ ਰੋਕਲ ਤੁਰ ਪੈਂਦੇ ਵੀ ਭਾਈ ਤੁਹਾਨੂੰ ਨੀ ਜਾਣ ਦੇਣਾ ਉੱਥੇ, ਅਸੀਂ ਕਹਿੰਦੇ ਨਹੀਂ ਜੀ, ਉਹਨਾਂ ਦੀ ਲੀਕ ਲਾ ਕੇ ਵੱਡੀ ਲੀਕ ਖਿੱਚੋ। ਬਾਬੇ ਨਾਨਕ ਨੇ ਜਾ ਕੇ ਘਰ ਘਰ ਪ੍ਰਚਾਰ ਕੀਤਾ, ਪੰਜ ਦਸ ਚਾਰ ਉਦਾਸੀਆਂ ਕੀਤੀਆਂ ਉਹਨਾਂ ਨੇ, ਤੇ ਜੇ ਜਥੇਦਾਰ ਅਕਾਲ ਤਖ਼ਤ ਦੇ ਪਗਲੇ ਪਾਸੇ ਦੋ ਗੱਡੀਆਂ ਗੰਨਮੈਨ ਚੱਲਦੀਆਂ, ਦੋ ਪਿੱਛੇ ਚੱਲਦੀਆਂ ਵਾ ਜੀ, ਤੇ ਫਿਰ ਤੁਹਾਡੇ ਸਾਹਮਣੇ ਫਿਰ ਪ੍ਰਚਾਰ ਪ੍ਰਚੂਤ ਹੋਣਾ ਨੀ, ਗੰਨਮੈਨ ਜੇ ਸਕੀਨਾਂ ਦੀ ਛਾਂ ਇਸ ਲੁੱਟਮਾਰ ਹੁੰਦੀ ਆ, ਪ੍ਰਚਾਰ ਨਹੀਂ ਹੁੰਦਾ। ਇੱਕ ਮੈਨੂੰ ਨਾ ਨਿਊਯਾਰਕ ਤੋਂ ਭੇਜਿਆ ਜੀ, ਗੱਲਬਾਤ ਮੈਨੂੰ ਕੀਤੀ ਸੀ, ਉੱਥੇ ਇੱਕ ਗੁਰੂ ਘਰ ਦੇ ਵਿੱਚ ਕੋਈ ਰਾਗੀ ਸੀ ਆਪਣੇ ਇੱਥੇ, ਜਿਹਦੀ ਕੋਈ ਇੱਕ ਵੀਡੀਓ ਵੀ ਸ਼ਲੀਲ ਕਹਿੰਦੇ ਬਾਹਰ ਆਈ ਸੀ, ਹਾਂਜੀ ਹਾਂਜੀ ਆਈ ਸੀ, ਜਸਵਿੰਦਰ ਸਿੰਘ ਨਾਮ ਦਾ ਜੀ, ਹਾਂ, ਉਹਨੂੰ ਉੱਥੇ ਕਹਿੰਦੇ ਜੀ ਗੁਰੂ ਘਰ 'ਚ ਉਹਨੂੰ ਸੇਵਾ 'ਤੇ ਰੱਖ ਲਿਆ ਨਿਊਯਾਰਕ, ਅਤੇ ਉੱਥੋਂ ਦੀ ਸੰਗਤ ਜਿਹੜੀ ਆ ਉਹ ਬੜੀ ਨਾਰਾਜ਼ ਹੈ, ਕਹਿੰਦੇ ਵੀ ਇਹੋ ਜਿਹੇ ਬੰਦਿਆਂ ਨੂੰ ਕਿਉਂ ਤੁਸੀਂ, ਜਸਪਿੰਦਰ ਸਿੰਘ ਹੈ ਉਹ, ਜਸਪਿੰਦਰ ਸਿੰਘ, ਹਾਂ ਜਸਪਿੰਦਰ ਸਿੰਘ, ਹਾਂ, ਅਤੇ ਹੁਣ ਫਿਰ ਉਹਦਾ ਮਾਮਲਾ ਪੂਰਾ ਭਖਿਆ ਹੋਇਆ ਉੱਥੇ, ਇੱਕ ਇਹੋ ਜਿਹੀਆਂ ਵੀ ਜਦੋਂ ਹੁੰਦੀਆਂ ਨੇ ਗੱਲਾਂ ਫਿਰ ਵੀ ਨਮੋਸ਼ੀ ਝੱਲਣੀ ਪੈਂਦੀ ਹੈ ਸਾਨੂੰ। ਕਨੇਡਾ ਦੀ ਇੱਕ ਬੀਬੀ ਹੈ ਜੀ ਜੀ, ਉਹਨੇ ਇੱਕ ਰਾਗੀ ਦੀ ਸ਼ਿਕਾਇਤ ਕੀਤੀ ਸੀ ਵੀ ਮੇਰੇ ਨਾਲ ਇਹਨੇ ਸਰੀਰਕ ਸੰਬੰਧ ਬਣਾਏ ਸ਼ਾਦੀ ਕਰਨ ਦਾ, ਮੈਨੇ ਲਾਲਚ ਦੇ ਕੇ ਜੀ, ਸ਼ਾਦੀ ਨਹੀਂ ਕਰੀ, ਮੈਨੂੰ ਬਾਅਦ ਚ ਲੱਗੇ ਨੇ ਦੋ ਬੱਚੀਆਂ ਨੇ, ਉਹ ਇੱਥੇ ਆ ਗਿਆ, ਉਹਨੇ ਐਸ ਡੀ ਪੀ ਨੂੰ ਚਿੱਠੀ ਲਿਖੀ, ਚਿੱਠੀ ਮੈਨੂੰ ਭੇਜ ਦਿੱਤੀ, ਤੇ ਜਦੋਂ ਚਿੱਠੀ ਮੈਨੂੰ ਭੇਜੀ ਤੇ ਮੈਂ ਉਹਨੂੰ ਰਾਗੀ ਨੂੰ ਫੋਨ ਕੀਤਾ ਤੇ ਸਿਫਾਰਿਸ਼ ਆਉਣੀ ਸ਼ੁਰੂ ਹੋ ਗਈ, ਮੈਂ ਕਿਹਾ ਮੈਂ ਖਬਰ ਤੇ ਲਾਊਂਗਾ, ਖਬਰ ਤੇ ਮਿਲਾਓ ਆਪਣੇ ਤਰੀਕੇ ਲਾਊ, ਮੈਂ ਰਾਗੀ ਦਾ ਨਾਂ ਕੁਛ ਨੀ ਲਿਖਿਆ ਜੀ, ਨਾ ਬੀਬੀ ਦਾ ਨਾਂ ਲਿਖਿਆ, ਦੋਵਾਂ ਨਾਂ ਲਿਖਿਆ, ਖਬਰ ਬਣਾਈ। ਹੈਡੰਗੇ ਦਾ ਇਹ ਸੀ ਜਦੋਂ ਦਰਬਾਰ ਸਾਹਿਬ ਦਾ ਰਾਗੀ ਇਲੂ ਇਲੂ ਕਰਦਾ ਫੜਿਆ ਗਿਆ, ਦੱਸੋ, ਤੇ ਮੁੜ ਕੇ ਅਗਲੇ ਤੋਂ ਮੈਨੂੰ ਫੋਨ ਆਉਂਦਾ, ਮੈਂ ਕਿਹਾ ਤੇਰਾ ਨਾਂ ਲਿਖਿਆ ਕਿਤੇ, ਕਹਿੰਦਾ ਨਾਂ ਤੇ ਨੀ ਲਿਖਿਆ, ਪਰ ਮੈਨੂੰ ਤਾਂ ਪਤਾ ਨਾ, ਹਾਂ ਫੇਰ ਦੱਸ ਵੀ ਤੂੰ ਹੁਣ ਦੱਸ, ਮੈਨੂੰ ਤੇ ਪਤਾ ਨਾ ਇਹ ਗੱਲ ਦਾ, ਮੇਰੇ ਤੇ ਵੀ ਢੁਕਦੀ ਹੈ, ਲੇਕਿਨ ਕਹਿੰਦਾ ਹੈਡੰਗ ਬੜਾ ਤੁਸੀਂ ਮਾੜਾ ਕੱਢਿਆ, ਬਾਕੀ ਕੋਈ ਗੱਲ ਨੀ, ਮੈਂ ਕਿਹਾ ਚਲੋ ਇਹ ਤਾਂ ਉਹਨਾਂ ਦੀ ਮਰਜ਼ੀ, ਤੇ ਐਸ ਡੀ ਪੀ ਸੀ ਦਾ ਵੀ ਬਹਾਲ ਕੀਤਾ, ਐਸ ਡੀ ਪੀ ਸੀ ਨੇ ਨੌਕਰੀ ਵੀ ਬਹਾਲ ਕੀਤੀ, ਸਭ ਕੁਛ ਬਹਾਲ ਕੀਤਾ, ਇਹੋ ਜਿਹੇ ਤੇ ਬੰਦੇ ਭਰਤੀ ਕੀਤੇ ਉੱਥੇ। ਚਲੋ ਤਾਂ ਐਸ ਜੀ ਪੀ ਸੀ ਨੂੰ ਨਿੰਦੀ ਜਾਂਦੇ, ਆਪਣੀਆਂ ਕਮੇਟੀਆਂ ਰੱਖੀ ਜਾਂਦੀਆਂ, ਹੁਣ ਦੱਸੋ ਆ ਵਿੱਚ ਕਮੇਟੀ ਰੱਖੀ ਜਾਂਦੀ ਹੈ, ਹੁਣ ਨਿਊਯਾਰਕ ਵਾਲਾ ਕੰਮ ਹੀ ਲੈ ਲਓ, ਇੱਥੇ ਇੱਥੇ ਕਿਹੜਾ ਫਿਰ ਇਹਨੇ ਡਾਂਗ ਧਰੀ ਆ ਜੀ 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 ਜੀ। ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ ਤੇ, ਮੇਰੇ ਨਾਲ ਨੇ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ, ਅਤੇ ਗੱਲਬਾਤ ਆਪਾਂ ਅੱਗੇ ਲੈ ਕੇ ਚੱਲਦੇ ਹਾਂ ਪੱਟੀ ਸਾਹਿਬ ਨਾਲ, ਜੇਕਰ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆਪਣੇ ਅਦਾਰੇ ਦੀ ਆਪਣੇ ਬਿਜ਼ਨਸ ਦੀ ਮਸ਼ਹੂਰੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਇੱਕ ਆਡੀਓ ਜਿਹੜੀ ਹੈ ਜੀ ਲੀਕ ਹੋਈ ਹੈ, ਦੱਸੀ ਜਾ ਰਹੀ ਹੈ ਕਿ ਭਗਤਾ ਭਾਈ ਇਲਾਕੇ ਦੀ ਹੈ, ਥੋੜ੍ਹੇ ਦਿਨ ਪਹਿਲਾਂ ਉੱਥੇ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਪੁਲਿਸ ਨੇ ਦਬਸ਼ ਦਿੱਤੀ ਸੀ, ਕੁਛ ਫੜਦੇ ਸੀ ਅਤੇ ਉਹਦੇ ਵਿੱਚ ਪਤਾ ਨਹੀਂ ਛੱਡੇ ਆ ਕਿ ਕੀ ਛੱਡੇ ਆ, ਪਰ ਗੱਲਾਂ ਹੋ ਰਹੀਆਂ ਪੱਟੀ ਸਾਹਿਬ ਇਸ ਆਡੀਓ ਦੇ ਵਿੱਚ, ਉਹ ਕਹਿੰਦੇ ਵੀ ਜਾਂ ਤਾਂ ਸਾਡੇ ਪੈਸੇ ਮੰਡਵਾਓ, ਜਿਹੀ ਤਾਂ ਅਸੀਂ ਫਿਰ ਰੌਲਾ ਪਾਵਾਂਗੇ, ਹੈ ਨਹੀਂ, ਅਤੇ ਉਹ ਇਹ ਰੇਡੀਓ ਪੰਜਾਬ ਟੂਡੇ ਦੇ ਯੂਟਿਊਬ ਚੈਨਲ ਦੇ ਉੱਤੇ ਤੁਸੀਂ ਉਹਨੂੰ ਸੁਣ ਸਕਦੇ ਹੋ। ਅਤੇ ਉਹ ਵੀ ਧਮਕੀ ਦੀ ਗੱਲ ਹੈ, ਅਤੇ ਇੱਧਰ ਵਿਜੀਲੈਂਸ ਕੋਲ ਸ਼ਿਕਾਇਤ ਕਰਨ ਦੀ ਧਮਕੀ ਦੇ ਕੇ ਲੱਖਾਂ ਵਸੂਲਣ ਵਾਲਾ ਵੀ ਪੁਲਿਸ ਨੇ ਕਾਬੂ ਕੀਤਾ, ਇਹ ਕਿੱਥੋਂ ਦਾ ਮਾਮਲਾ ਜੀ, ਇਹ ਪਟਿਆਲੇ ਦਾ ਜੀ।
ਉੱਥੇ ਮਿਊਨਿਸਪੈਲਿਟੀ ਦੇ ਵਿੱਚ ਲੱਗਾ ਇੰਜੀਨੀਅਰ ਹੈ ਬਲਦੇਵ ਰਾਜ ਵਰਮਾ ਜੀ। ਇਸ ਬੰਦੇ ਦੀਆਂ ਇੱਕ ਲਾਲ ਲਾਲ ਚੰਦ ਨਾਂ ਦਾ ਵਿਅਕਤੀ ਆ ਜੀ, ਇਹਦਾ ਕੰਮ ਆਰ ਟੀ ਆਈ ਪਾਉਣੀ, ਆਰ ਟੀ ਆਈ ਤੋਂ ਬਾਅਦ ਜਿਹੜਾ ਸੀ ਲੋਕਾਂ ਨੂੰ ਧਮਕਾ ਕੇ ਉਹਨਾਂ ਕੋਲੋਂ ਜਿਹੜੀ ਫਰੌਤੀ। ਇਹ ਆਰ ਟੀ ਆਈ ਵਾਲੇ ਤਾਂ ਬਹੁਤ ਆਪਣੇ ਕਈ ਇੱਕ ਦੋ ਪੱਤਰਕਾਰ ਵੀ ਮਸ਼ਹੂਰ ਨੇ, ਆ ਬੜੀ ਚੰਗੀ ਜਾਇਦਾਦ ਬਣਾ ਗਏ ਨੇ ਜੀ ਜੀ ਜੀ। ਹੁਣ 2015 ਦੇ ਵਿੱਚ ਤੇ 2017 ਦੇ ਵਿੱਚ ਜੀ ਇਸ ਲਾਲ ਚੰਦ ਨੇ ਬਲਦੇਵ ਰਾਜ ਵਰਮਾ ਦੀ ਸ਼ਿਕਾਇਤ ਕੀਤੀ ਸੀ ਬਕਾਇਦਾ ਜੀ। ਜਦੋਂ ਸ਼ਿਕਾਇਤ ਕੀਤੀ ਸੀ ਤੇ ਉਹਦੇ ਵਿੱਚ ਵਿਜੀਲੈਂਸ ਨੇ ਜਾਂਚ ਕੀਤੀ ਤੇ ਉਹ ਨਿਰਦੋਸ਼ ਪਾਇਆ ਗਿਆ, ਉਹਨੂੰ ਛੱਡ ਦਿੱਤਾ ਗਿਆ। ਜਦੋਂ ਛੱਡ ਦਿੱਤਾ ਗਿਆ ਜੋ ਵੀ ਸਾਨੂੰ ਪਤਾ ਇਸ ਗੱਲ ਦਾ, ਹੁਣ ਉਹਨੇ ਫਿਰ ਆਰ ਟੀ ਪਾ ਕੇ ਉਹਦੇ ਖਿਲਾਫ਼ ਕੋਈ ਡਾਕੂਮੈਂਟ ਇਕੱਠੇ ਕੀਤੇ ਤੇ ਉਹਨੂੰ ਕਹਿੰਦਾ ਵੀ ਮੈਨੂੰ 2 ਕਰੋੜ ਚਾਹੀਦਾ, ਤੇ ਤੈਨੂੰ 2 ਕਰੋੜ ਰੁਪਈਆ ਚਾਹੀਦਾ, ਥੋੜਾ ਨਿਕੜਾ ਜੀ, 1.5 ਕਰੋੜ ਦੀ ਜਾਇਦਾਦ ਚਾਹੀਦੀ ਆ ਤੇ 50 ਲੱਖ ਨਗਦ ਚਾਹੀਦਾ। ਹੁਣ ਜਿਹੜਾ ਬਲਦੇਵ ਰਾਜ ਵਰਮਾ ਸੀ ਉਹ ਕਹਿੰਦਾ ਠੀਕ ਹੈ ਯਾਰ ਕੋਈ ਨੀ ਕਰਨੇ ਪ੍ਰਬੰਧ ਕਿਸੇ ਨੇ। ਉਹਨੇ ਪਟਿਆਲਾ ਵਿਜੀਲੈਂਸ ਨਾਲ ਕੰਟੈਕਟ ਕੀਤਾ, ਮੇਰੀ ਗੱਲ ਨੀ ਉੱਥੇ SSP ਨਾਲ ਜਗਤਪੀਰ ਹੋਰਾਂ ਨਾਲ, ਤੇ ਉਹਨੇ ਬਲਦੇਵ ਰਾਜ ਨੇ ਜਿਹੜਾ ਸੀ ਜਾ ਕੇ ਵਿਜੀਲੈਂਸ ਕੰਟੈਕਟ ਕੀਤਾ, ਵਿਜੀਲੈਂਸ ਨੇ ਕੋਈ ਗੱਲ ਇਹਨੂੰ 5 ਲੱਖ ਰੁਪਇਆ ਦੇਣ, ਟੋਕਨ ਮਨੀ ਦੇਣ ਦੀ ਗੱਲ ਕਰ ਅਸੀਂ ਆ ਜਾਂਦੇ ਜੀ। ਉਹਨੇ 5 ਲੱਖ ਰੁਪਇਆ ਟੋਕਨ ਮਨੀ ਦੇਣ ਦੀ ਗੱਲ ਕੀਤੀ ਵੀ ਤੈਨੂੰ ਟੋਕਨ ਦੇਣਾ 5 ਲੱਖ ਦੇਣਾ ਵਾ, ਆ ਜਾ ਲੈ ਜਾ। ਜਿੱਥੇ ਇਕੱਤਰ ਹੋਏ ਉੱਥੇ ਆ ਕੇ ਵਿਜੀ ਨੇ ਟਰੈਪ ਲਾਇਆ, ਫੜ ਲਿਆ ਜੀ। ਹੁਣ ਇਹਦੇ ਘਰੋਂ 70 ਦੇ ਕਰੀਬ ਹੋਰ ਫਾਈਲਾਂ ਬਰਾਮਦ ਕੀਤੀਆਂ ਗਈਆਂ। ਓਹੋ ਦੱਸੋ, ਕੁਛ ਨਕਦੀ ਬਰਾਮਦ ਕੀਤੀ ਗਈ, ਲੈਪਟਾਪ ਕੀਤੇ ਗਏ ਤੇ ਨੋਟ ਗਿਣਨ ਵਾਲੀ ਮਸ਼ੀਨ ਬਰਾਮਦ ਕੀਤੀ ਗਈ। ਕੀ ਬਾਤ ਹੈ, ਕੀ ਬਾਤ ਹੈ, ਫਿਰ ਉਹ ਤਾਂ ਨੋਟ ਤਾਂ ਗਿਣਨੇ ਹੀ ਆ ਫਿਰ ਅਗਲੇ ਨੇ, ਠੀਕ ਹੈ ਜੀ। ਉਹ ਸਾਨੂੰ ਰੱਖ ਲੈ ਦੜ ਦੇਖ ਰਹੀਆਂ, ਕੋਈ ਗੱਲ ਨੀ ਦੇਖ ਲੈ ਤੂੰ, ਆਪਾਂ ਤਾਂ ਗੁਰੂ ਮਹਾਰਾਜ ਹੀ ਦੇਵੇ ਜੀ ਆਪਾਂ ਤਾਂ ਬਹੁਤ ਜੀ। ਹੁਣ ਜਿਹੜੇ ਸਾਡੇ ਹੈਗੇ ਨੇ ਵਿਜੀਲੈਂਸ ਦੇ ਅਫਸਰ, ਉਹ ਕਹਿੰਦੇ ਜੀ ਜਾਂਚ ਕਰ ਰਹੇ, ਇਹਦੇ ਕਦੋਂ ਸਾਨੂੰ ਕਾਫੀ ਫਾਈਲਾਂ ਫੁਲਾਂ ਮਿਲੀਆਂ, ਡਿਜੀਟਲ ਫਾਈਲਾਂ ਮਿਲੀਆਂ, ਡਿਜੀਟਲ ਫਾਈਲਾਂ ਮਿਲ ਗਈਆਂ, ਅੱਛਾ ਦੂਜੀਆਂ ਫਾਈਲਾਂ ਮਿਲੀਆਂ, ਡਿਜੀਟਲ ਦੋਵੇਂ ਮਿਲੀਆਂ ਨੇ। ਹੁਣ ਲੈਪਟਾਪ ਦੀ ਜਾਂਚ ਕਰ ਰਹੇ, ਗਾਂਹ ਗਾਂਹ ਦੇ ਕੋਲ ਕੀ ਕੋਈ ਬਰਾਮਦ ਹੁੰਦਾ ਉਹ ਫਿਰ ਤੁਹਾਨੂੰ ਸਮਾਂ ਤੇ ਦੱਸਾਂਗੇ ਅਸੀਂ, ਲੇਕਿਨ ਇੱਥੋਂ ਤੱਕ ਲੋਕ ਚਲੇ ਗਏ ਨੇ ਜੀ। ਲੇਕਿਨ ਜਿਹਦੇ ਕੋਲੋਂ 2 ਕਰੋੜ ਮੰਗਿਆ ਉਹਨੇ ਤੇ ਜਾਇਦਾਦ ਬਣਾਈ ਹੋਣਾ ਕੋਈ ਨਾ ਕੋਈ, ਐਵੇਂ ਤਾਂ ਮੰਗ ਨਹੀਂ ਲਿਆ ਜੀ, ਤੁਹਾਡੇ ਸਾਡੇ ਕੋਲੋਂ ਕੋਈ ਕਿਸੇ ਮੰਗ ਲਿਆ, ਹੱਕ ਲਾਲ ਦੀ ਕਮਾਈ ਖਾਣ ਵਾਲਿਆਂ ਕੋਲੋਂ। ਇਸ ਕਰਕੇ ਜਿਹੜਾ ਵਾ ਮੇਰਾ ਮਤਲਬ ਵੀ ਇੱਥੋਂ ਤੱਕ ਗਰਕ ਗਿਆ ਸਾਡਾ ਸਿਸਟਮ, ਕਰਿਆ ਇੱਥੇ ਕੀ ਹੈ ਜੀ। ਬਿਲਕੁਲ ਜੀ, ਸਿਸਟਮ ਦਾ ਤਾਂ ਬੇੜਾ ਬਹਿ ਗਿਆ ਹੁਣ ਐਵੇਂ ਤੁਹਾਨੂੰ ਆਖੀਏ। ਤੇ ਉੱਧਰ ਜਿਹੜਾ ਕੁਲਦੀਪ ਸਿੰਘ ਬਰਾੜ ਸੀਗਾ ਜੀ, ਤੇ ਤੁਹਾਨੂੰ ਪਤਾ ਇੰਗਲੈਂਡ 'ਚ ਹਮਲਾ ਹੋਇਆ ਸੀਗਾ ਜੀ, ਇੰਗਲੈਂਡ 'ਚ। ਹਾਂ, ਤੇ ਉਹਨੇ ਕੁਛ ਆਪਣੇ ਹੁਣ ਕਹਿੰਦੇ ਖੁਲਾਸੇ ਕਰੀ ਜਾਂਦਾ ਆਪਦਾ ਧੋਣਾ ਧੋਂਦਾ ਜਾਂ ਕੀ ਕਹਿੰਦਾ ਉਹ? ਵੇਖੋ ਦਾਨੇ ਵਾਲੀਆ ਸਾਹਿਬ ਇੱਕ ਕਿਤਾਬ ਆਉਂਦੀ ਆ ਲਿਖੀ ਆ 1984 ਦੇ ਉੱਤੇ, ਸਾਕਾ ਨੀਲਾ ਤਾਰਾ ਲਿਖਿਆ, ਥੱਲੇ ਲਿਖੀ ਆ ਲੈਫਟੀਨੈਂਟ ਜਨਰਲ ਕੁਲਦੀਪ ਬਰਾੜ। ਲੇਕਿਨ ਉਹਦੇ ਬਹੁਤ ਸਾਰੇ ਤੱਥ ਝੂਠੇ ਤੇ ਅਸੀਂ ਪੜ੍ਹ ਪੜ੍ਹ ਕੇ ਬੜੇ ਖੁਸ਼ ਹੋ ਜਾਂਦੇ ਵੀ ਸਾਡੇ ਬੰਦਿਆਂ ਬੜਾ ਕੁਛ ਕਰਤਾ, ਉਹ ਸਾਨੂੰ ਬਦਨਾਮ ਕਰਨ ਵਾਸਤੇ ਲਿਖੀ ਗਈ ਕਿਤਾਬ ਜੀ ਜੀ। ਕਿਉਂ ਐਨ ਐਸ ਸੀ ਬਣਦੀ ਆ 1986 ਦੇ ਵਿੱਚ ਤੇ ਉਹਦੇ ਵਿੱਚ ਕਹਿੰਦੇ ਐਨ ਐਸ ਸੀ ਭੇਜੀ ਗਈ ਉੱਥੇ, ਦੱਸੋ ਟਿੱਪਣੀ ਕਰ ਚੁੱਕਾ ਵੀ ਕਿਤਾਬ ਝੂਠੀ ਆ ਬਿਲਕੁਲ। ਜਦੋਂ ਜਿਹੜਾ ਨਾ ਜਨਰਲ ਬਰਾੜ, ਇਹਦਾ ਕੱਲਾ ਕੱਲਾ ਮੁੰਡਾ ਸੀ, ਐਕਸ਼ਨ ਚ ਮਾਰਿਆ ਗਿਆ ਸੀ। ਅੱਛਾ ਜੀ। ਜਦੋਂ ਇੱਥੇ ਅਟੈਕ ਹੁੰਦਾ ਤੇ ਫਿਰ ਇਹਨੂੰ ਉੱਥੇ ਬੰਬੇ ਕੈਂਟ ਦੇ ਵਿੱਚ ਲੈ ਗਏ ਨੇ, ਉੱਥੇ ਕੈਂਟ ਦੇ ਵਿੱਚ ਹੀ ਰਹਿੰਦਾ ਉਹਨੂੰ, ਉੱਥੇ ਇਹਨੂੰ ਘੱਟ ਕੁੱਟ ਦਿੱਤਾ। ਅੱਛਾ, ਉੱਥੇ ਹੀ ਦੇਤਾ ਅੰਦਰ ਵੀ ਸਿਕਿਉਰਿਟੀ ਚ ਹੀ ਰੱਖੋ ਇਹਨੂੰ, ਸਿਕਿਉਰਿਟੀ ਦੇ ਵਿੱਚ। ਹੁਣ ਇੱਥੇ ਸਰਦਾਰ ਬੂਟਾ ਸਿੰਘ ਜੀ ਅੰਮ੍ਰਿਤਸਰ ਆਏ ਤੇ ਉਹਨਾਂ ਦਿਨਾਂ ਜਿਹਨਾਂ ਦਾ ਬੇਟਾ ਮਰਿਆ ਸੀਗਾ ਤੇ ਉਹ ਅਖਬਾਰ ਮੇਰੇ ਕੋਲ ਪਈ ਸੀ ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਤੁਹਾਡਾ ਮਿੱਤਰ ਅਬਰਾੜ ਮੈਂ ਤੁਸੀਂ ਕਿ ਨਹੀਂ ਕਦੀ, ਕਹਿੰਦੇ ਨਹੀਂ ਯਾਰ ਬੜੀ ਚੇਰ ਹੋ ਗਈ ਮਿਲਿਆ। ਮੈਂ ਕਿਹਾ ਉਹਦਾ ਮੁੰਡਾ ਇੱਦਾਂ ਐਕਸ਼ਨ 'ਚ ਮਾਰਿਆ ਗਿਆ, ਇਕੱਲਾ ਇਕੱਲਾ ਮੁੰਡਾ ਸੀ ਉਹਦਾ, ਨਸ਼ਾ ਬੜੀ ਮਾੜੀ ਗੱਲ ਆ। ਕਹਿੰਦਾ ਮੈਂ ਜਾਊਂਗਾ ਮਿਲੂਗਾ। ਮੈਂ ਇੱਕ ਗੱਲ ਪੁੱਛ ਕੇ ਆਇਆ ਜੀ, ਜਿਹੜੀ ਕਿਤਾਬ ਸਾਕਾ ਨੀਲਾ ਤੇਰਾ ਲਿਖਿਆ ਵੀ ਲੈਫਟੀਨੈਂਟ ਜਨਰਲ ਕੁਲਦੀਪ ਸਿੰਘ ਬਰਾੜ ਨੇ ਲਿਖੀ, ਉਹਨੇ ਲਿਖੀ? ਚਲੋ ਉਹਨਾਂ ਰਾਬਤਾ ਕੈਦ ਕੀਤਾ, ਉਹ ਗਏ ਉੱਥੇ ਬੜੀ ਮੁਸ਼ਕਲ ਨਾਲ ਜਾ ਕੇ ਮਿਲੇ, ਅਫਸੋਸ ਹਾਸਲ ਕੀਤਾ ਤੇ ਉਹ ਪੁੱਛਿਆ ਉਹਨੂੰ ਵੀ ਬਰਾੜ ਸਾਹਿਬ ਤੁਸੀਂ ਇਹੋ ਨਾਲ ਕਿਤਾਬ ਲਿਖੀ ਕੋਈ? ਕਹਿੰਦਾ ਬਿਲਕੁਲ ਨਹੀਂ ਕਿਤਾਬ ਲਿਖੀ। ਉਹ ਕਿਤਾਬ ਏਜੰਸੀਆਂ ਦੁਆਰਾ ਉਹਦੇ ਨਾਂ ਤੇ ਲਿਖੀ ਗਈ ਸਿਰਫ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ। ਦੱਸੋ
ਤੇ ਅਸੀਂ ਖੁਸ਼ ਹੋਈ ਜਾਂਦੇ ਉਹਦੇ ਵਿੱਚ ਕਿ ਸਾਡੇ ਸਿੰਘਾਂ ਨੇ ਬੜਾ ਕੁਛ ਕਰਤਾ ਬੜਾ ਕੁਛ ਕਰਤਾ। ਹੁਣ ਇਹਦੇ ਵਿੱਚ ਜਿਹੜਾ ਜਨਰਲ ਕੁਲਦੀਪ ਸਿੰਘ ਬਰਾੜ ਉਹ ਕੀ ਕਹਿੰਦਾ, ਉਹ ਕਹਿੰਦਾ ਵੀ ਭਿੰਡਰਾਂ ਵਾਲੇ ਦੀ ਜਨਮਦਾਤਾ ਇੰਦਰਾ ਗਾਂਧੀ ਖੁਦ ਸੀ, ਦਰਬਾਰ ਸਾਹਿਬ ਦੇ ਵਿੱਚ ਵਾੜਨ ਵਾਲੀ ਖੁਦ ਇੰਦਰਾ ਗਾਂਧੀ ਸੀਗੀ। ਕਿਉਂ? ਉਹਦੇ ਗਾਈਡ ਕੌਣ ਸੀ? ਗਿਆਨੀ ਜੈਲ ਸਿੰਘ ਜੀ। ਗਿਆਨੀ ਜੈਲ ਸਿੰਘ ਦੀ ਤੇ ਦਰਬਾਰਾ ਸਿੰਘ ਦੀ ਬਣਦੀ ਨਹੀਂ ਸੀ ਦੋਵਾਂ ਦੀ ਆਪਸ ਵਿੱਚ, ਤੇ ਉਹਦੀ ਸਰਕਾਰ ਸੀ ਦਰਬਾਰਾ ਸਿੰਘ ਪੰਜਾਬ, ਤੇ ਗਿਆਨੀ ਜੈਲ ਸਿੰਘ ਕਹਿੰਦਾ ਜੀ ਸਰਕਾਰ ਨੂੰ ਬਦਨਾਮ ਕਰੋ ਡਰਦੀ ਨਾ ਜੀ। ਉਦੋਂ ਫਿਰ ਉਹ ਵੈਸੇ ਨਹੀਂ ਕਹਿ ਰਿਹਾ, ਉਹ ਕਹਿ ਰਿਹਾ ਤੇ ਉਦੋਂ ਇੰਦਰਾ ਗਾਂਧੀ ਤੇ ਇਹਨਾਂ ਨੇ ਦਰਬਾਰ ਸਾਹਿਬ ਭੇਜਿਆ ਵੀ ਜਿਹੜੇ ਅਕਾਲੀ ਆ ਇਹਨਾਂ ਨੂੰ ਦੁਫਾੜ ਕਰੋ, ਤੇ ਹਥਿਆਰ ਵੀ ਅੰਦਰ ਗਏ ਇੱਕ ਟਰੱਕ ਦੇ ਵਿੱਚ। ਕਹਿੰਦੇ ਕਈ ਵੀ ਅਖਬਾਰਾਂ ਚ ਪੜ੍ਹਦੇ ਆ ਵੀ ਟਰੱਕ ਚ ਗਿਆ ਉੱਤੇ ਆਟਾ ਪਿਆ, ਥੱਲੇ ਹਥਿਆਰ ਸੀਗੇ। ਜਦੋਂ ਉਹ ਘੇਰ ਲਏ ਕਿਸੇ ਪੁਲਿਸ ਵਾਲਿਆਂ ਨੇ, ਉਹ ਕਹਿੰਦੇ ਹਥਿਆਰ ਨੇ, ਤੇ ਕਹਿੰਦੇ ਜਾਣਦੇ ਕੋਈ ਗੱਲ ਨੀ। ਮਤਲਬ ਇਹੋ ਜਿਹੀਆਂ ਗੱਲਾਂ ਕਈ ਹੁੰਦੀਆਂ, ਸਾਨੂੰ ਨੀ ਪਤਾ ਗੱਲ ਸਹੀ ਕਿ ਸਹੀ, ਕਿਉਂਕਿ ਅਸੀਂ ਵੇਖਿਆ ਨੀ। ਹੁਣ ਜਨਰਲ ਬਰਾੜ ਇਹ ਗੱਲ ਕਹਿੰਦਾ ਵੀ ਇਹ ਉੱਥੇ ਇਹਨੂੰ ਭੇਜਿਆ ਬਕਾਇਆ ਤੌਰ ਤੇ ਇਹਨਾਂ ਨੇ ਆਪਣਿਆਂ ਨੇ, ਇੰਦਰਾ ਗਾਂਧੀ ਨੇ ਤੇ ਕਾਂਗਰਸੀਆਂ ਨੇ ਵੀ ਦੁਫਾੜ ਕਰਨ ਵਾਸਤੇ ਜੀ, ਤੇ ਮੁੜ ਕੇ ਉਹ ਜਾ ਕੇ ਦੁਫਾੜ ਤਾਂ ਨਾ ਕਰ ਸਕਿਆ। ਲੇਕਿਨ ਜਿਹੜੀਆਂ ਅਕਾਲੀਆਂ ਦੀਆਂ ਮੰਗਾਂ ਸੀ ਉਹਨੇ ਖੁਦ ਚੁੱਕ ਲਈਆਂ ਜੀ। ਤੇ ਮੈਂ ਇਹ ਦੱਸ ਦਿਆਂ ਜੀ, ਜਿਹੜੇ ਵੀਰ ਖਾਲਸਾ ਦੀ ਅਸੀਂ ਗੱਲ ਕਰਦੇ ਆ ਨਾ, ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇੱਕ ਵਾਰੀ ਵੀ ਖਾਲਸਾ ਦੀ ਮੰਗ ਨਹੀਂ ਸੀਗੀ, ਨਹੀਂ ਕੀਤੀ, ਬਿਲਕੁਲ ਨਹੀਂ ਕੀਤੀ। ਜਦੋਂ ਉਹਨੂੰ ਜੇਠ ਮਨਾਲੀ ਮਿਲਦਾ ਵਾ, ਉਹ ਜੇਠ ਮਨਾਲੀ ਕਹਿੰਦਾ ਤੁਸੀਂ ਖਾਲਿਸਤਾਨ ਮੰਗਦੇ ਹੋ, ਉਹਨੇ ਕਿਹਾ ਜੇਠ ਮਨਾਲੀ ਜੀ ਤੁਸੀਂ ਬੜੇ ਵੱਡੇ ਵਕੀਲ ਹੋ, ਸੁਲਝੇ ਹੋ, ਸਿਆਣੇ ਹੋ, ਤੁਹਾਨੂੰ ਦੱਸਿਆ ਸਾਡੀ ਖਾਲਿਸਤਾਨ ਦੀ ਕੋਈ ਡਿਮਾਂਡ ਨਹੀਂ, ਅਸੀਂ ਇਸੇ ਸਿਸਟਮ ਚ ਰਹਿਣਾ ਚਾਹੁੰਦੇ ਹਾਂ, ਪਰ ਇੱਜ਼ਤ ਨਾਲ ਮਾਨ ਰਹਿਣਾ ਚਾਹੁੰਦੇ, ਮਾਨ ਸਨਮਾਨ ਰਹਿਣਾ ਚਾਹੁੰਦਾ, ਸਾਡਾ ਘਰ ਹੈ ਸਾਡਾ ਦੇ, ਬਿਲਕੁਲ ਜੇ ਤੁਸੀਂ ਸਾਨੂੰ ਥਾਲੀ ਚ ਪਰੋਸ ਕੇ ਦਿਓਗੇ ਤੇ ਫਿਰ ਅਸੀਂ ਨਾ ਵੀ ਨਹੀਂ ਕਰਾਂਗੇ। ਨਾ ਤਾਂ ਕੋਈ ਨਹੀਂ ਕਰਦਾ। ਇਹੀ ਗੱਲ ਜਿਹੜੀ ਸੀ ਦੁਹਰਾਈ ਸੀ ਗਿਆਨੀ ਹਰਪ੍ਰੀਤ ਸਿੰਘ ਤੇ ਬੜੀ ਪੀੜ ਹੋਈ ਸੀ ਇਸ ਗੱਲ ਦੀ, ਉਦੋਂ ਆਪਾਂ ਇਸੇ ਮੰਚ ਤੋਂ ਗੱਲ ਕੀਤੀ ਸੀ, ਇਹ ਗਲਤ ਸੰਤ ਭਿੰਡਰਾਂਵਾਲੇ ਵੀ ਕਹੀ ਸੀ ਜੀ। ਹੁਣ ਉਹ ਕਹਿੰਦਾ ਇਹਨਾਂ ਨੇ ਵਾੜਿਆ, ਜਦੋਂ ਉਹ ਆਕੜ ਗਿਆ ਜਿਹੜਾ ਮੁੱਦਾ ਉਹ ਉਹਨਾਂ ਦੇ ਮੁੱਦੇ ਚ ਰੇਂਦ ਚੁੱਕ ਲਏ, ਜਿਹਨਾਂ ਵਾਸਤੇ ਤਾਂ ਵਾੜਿਆ ਸੀ ਵੀ ਦੁਫਾੜ ਕਰ ਇਹਨਾਂ ਨੂੰ, ਜਦੋਂ ਉਹਨੇ ਚੁੱਕ ਲਏ ਮੁੜ ਕੇ ਉਸੇ ਇੰਦਰਾ ਗਾਂਧੀ ਨੇ ਸਾਨੂੰ ਕਿਹਾ ਵੀ ਭਾਈ ਤੁਸੀਂ ਚਲੋ ਅਟੈਕ ਕਰੋ ਜੀ। ਕਹਿੰਦਾ ਸਾਡੀ ਚੋਣ ਤੇ ਵੀ ਹੋਣੀ ਹੋਣੀ ਸੀ ਆਖਿਰਕਾਰ ਕਿਸੇ ਦੀ, ਤੁਹਾਨੂੰ ਪਤਾ ਹੋਏਗਾ ਜਿਹੜਾ ਇੱਕ BSF ਦਾ ਭੰਦੇਰ ਸੀਗਾ, GS ਭੰਦੇਰ, ਉਹਨੂੰ ਕਿਹਾ ਗਿਆ ਸੀ ਜਿਹੜਾ ਬੰਦਾ ਵੀ ਕਰਫਿਊ ਦੀ ਉਲੰਘਣਾ ਕਰਦਾ ਬਾਹਰ ਅੰਦਰਾਂ ਦਾ ਗੋਲੀ ਮਾਰ ਦਿਓ, ਗੋਲੀ ਮਾਰ ਦਿਓ। ਤੇ ਉਹਨੇ ਕਿਹਾ ਜੀ ਲਿਖਤੀ ਦੇ ਦਿਓ, ਤੇ ਇਹ ਬੜਾ ਆਕੜਿਆ ਸੀ, ਤੈਨੂੰ ਗੋਲੀ ਮਾਰ ਦੇਗਾ, ਕਰ ਦੇਗਾ ਜੇ ਕਰਦਾ। ਚਲੋ ਅਫਸਰ ਨੇ ਪਾਇਆ ਕਿ ਉਹ ਛੁੱਟੀ ਚਲਾ ਗਿਆ, ਮੈਂ ਕੰਮ ਨਹੀਂ ਕਰਦਾ, ਚੱਲਿਆ ਕਰ ਲੋਕੀ ਛੁੱਟ ਗਿਆ। ਹੁਣ ਜਨਰਲ ਬਰਾੜ ਕਹਿੰਦਾ ਵੀ ਮੇਰੀ ਚੋਣ ਕੀਤੀ ਵੀ ਤੁਸੀਂ ਇਹ ਕੰਮ ਕਰਨਾ ਜੀ, ਉਹਦੇ ਵਿੱਚ ਸਿੱਖ ਹੋਰ ਵੀ ਹੈਗੇ ਸੀਗੇ, ਜਨਰਲ ਦਿਆਲ ਵੀ ਹੈਗਾ ਸੀਗੇ, ਇਹ ਜਨਰਲ ਦਿਆਲ ਦੀ ਪੁਸ਼ਤੀ ਦੇ ਭੂਮਾ ਵੀ ਕਰਦਾ ਨਾ, ਮੈਂ ਆਪ ਮਿਲਿਆ ਉਹਨਾਂ ਨੂੰ ਉੱਥੇ। ਤੇ ਕੱਲੇ ਤੁਸੀਂ ਕੁਲਦੀਪ ਬਰਾੜ ਨੂੰ ਦੋਸ਼ੀ ਉਠਾ ਜਾਂਦਾ, ਦੋਸ਼ੀ ਤਾਂ ਬਹੁਤ ਜ਼ਿਆਦਾ ਹੈਗੇ ਸੀਗੇ, ਚਲੋ ਖੈਰ। ਲੇਕਿਨ ਉਹਨੇ ਮੁੱਖ ਦੀ ਗੱਲ ਕੀਤੀ ਸਾਰੀ ਉਹਦੇ ਚ ਜੀ, ਉਹ ਕਹਿੰਦਾ ਵੀ ਸੰਤ ਭਿੰਡਰਾਂ ਵਾਲਿਆਂ ਨੂੰ ਵਾੜਨ ਵਾਲੀ ਵੀ ਇੰਦਰਾ ਗਾਂਧੀ ਤੇ ਕਾਂਗਰਸ ਜੀ, ਤੇ ਮੁੜ ਕੇ ਉਹਨੂੰ ਬਰਬਾਦ ਕਰਨ ਵਾਲੀ ਕਾਂਗਰਸ ਤੇ ਬਦਨਾਮ ਜਿਹੜੀ ਸਾਡੀ ਆਰਮੀ ਕੀਤੀ। ਸਾਡੇ ਕੋਲ ਕੋਈ ਸਾਨੂੰ ਪਤਾ ਨੀ ਲੱਗਦਾ ਮਸ਼ੀਨ ਗਨ ਕਿੱਥੋਂ, ਗੋਲੀ ਕਿੱਥੋਂ ਆ ਰਹੀ, ਇਹ ਤਾਂ ਨਹੀਂ ਲੱਗਦਾ ਸਾਨੂੰ। ਕਿਉਂ? ਉੱਥੇ ਸਿਸਟਮ ਵੀ ਤਾਂ ਚੱਲਦਾ ਸੀ ਜਨਰਲ ਸੁਬੇਸ਼ ਸਿੰਘ ਦਾ, ਉਸ ਜਨਰਲ ਸੁਬੇਸ਼ ਸਿੰਘ ਦਾ ਜਿਹਨੂੰ ਬ੍ਰਿਗੇਡੀਅਰ ਹੁੰਦੇ ਆ, ਬ੍ਰਿਗੇਡੀਅਰ ਸੀ ਉਦੋਂ ਮੁਕਤੀ ਵਾਹਨੀ ਫੌਜ ਦਾ, ਉਹਨੂੰ ਜਿਹੜਾ ਸੀ ਬਾਨੀ ਬਣਾਇਆ ਗਿਆ ਸੀ, ਮੁਖੀ ਬਣਾਇਆ ਗਿਆ ਸੀ। ਤੇ ਤੁਹਾਨੂੰ ਪਤਾ ਹੋਏਗਾ ਵੀ ਉਹਨੇ ਉਦੋਂ ਆਪਣੇ ਦਾੜੀ ਵਾਲ ਕਟਾਤੇ ਸੀਗੇ। ਅੱਛਾ, ਸੁਬੇਸ਼ ਸਿੰਘ ਨੇ ਮੌਲਵੀ ਬਣਾਇਆ ਸੀ, ਤੂੰ ਮੌਲਵੀ ਬਣ। ਓਕੇ, ਦੱਸੋ। ਤੇ ਇਹਦੀ ਮਾਤਾ ਜਿਹੜੀ ਸੀ ਕਲਕੱਤੇ ਉਹਨੂੰ ਮਿਲਣ ਗਈ ਸੀ, ਤੇ ਜਦੋਂ ਉਹਦੀ ਕੋਠੀ ਗਈ ਉਹਦੀ, ਤੇ ਇਹ ਬੈਠਾ ਉੱਥੇ ਨਾ ਗਹਿਰਾ ਦੇ ਵਾਹ ਕੇ ਤੇ ਕੰਬਲ ਜਿਹਾ ਲੈ ਕੇ, ਤੇ ਉਹ ਮੌਲਵੀ ਦਾ ਪਖੰਡ ਕਰਨ ਕਰਦੇ ਸੀ, ਕਿੱਦਾਂ ਕਰਦੇ ਹੋ? ਤੂੰ ਆਪਣੀ ਨੋਹ ਪੁੱਛਦੀ ਆ ਵੀ ਇਹ ਕੌਣ ਬੈਠਾ ਮੌਲਵੀ ਜਿਹਾ, ਉਹ ਕਦੀ ਮਾਤਾ ਚਾਹ ਪਾਣੀ ਪੀ ਹੋਣੇ ਪਤਾ ਲੱਗ ਜੂਗਾ ਤੇਰੇ ਹੀ ਹੈ। ਤੇ ਦਸਾਂ ਕੁ ਮਿੰਟਾਂ ਬਾਅਦ, 15 ਮਿੰਟਾਂ ਬਾਅਦ ਮਾਤਾ ਚਾਹ ਚੁੱਕੀ ਸੀ, ਤੇ ਉਹਨੇ ਆ ਕੇ ਮਾਤਾ ਦੇ ਪੈਰੀ ਸੁਲਾਇਆ, ਤੇ ਮਾਤਾ ਦੇ ਪੈਰ ਪਿੱਛੇ ਕਿਹੜਾ ਮੌਲਵੀ ਦੇ ਪੈਰੀ ਸੁਲਾਉਂਦਾ ਵਾ? ਉਹ ਮੁੜ ਕੇ ਜਦੋਂ ਉਹਨੇ ਹੱਸਿਆ ਮਾੜਾ ਜਿਹਾ, ਮੁਸਕਰਾਇਆ, ਤੇ ਫਿਰ ਮਾਤਾ ਨੇ ਗੋਲਾਂ ਕੱਢੀਆਂ ਵੀ ਛਬੇਗਿਆ, ਤੈਨੂੰ ਮੈਂ ਅਕਾਲ ਤਖ਼ਤ ਤੇ ਅਰਦਾਸ ਕਰਕੇ ਲਿਆ ਸੀ, ਤੂੰ ਆਹ ਸੂਰਤ ਕੀ ਬਣਾਈ ਹੈ? ਉਹਨੇ ਕਿਹਾ ਮਾਤਾ ਮੇਰੀ ਮਜਬੂਰੀ ਹੈ ਜੀ, ਮੇਰੀ ਦੇਸ਼ ਨੇ ਡਿਊਟੀ ਲਾਈ ਹੈ, ਇਸ ਕੰਮ ਵਾਸਤੇ ਮੈਂ ਫਿਰ ਵਾਲ ਰੱਖੂ ਕੋਈ ਜੀ।
ਉਹ ਬ੍ਰਿਗੇਡੀਅਰ ਬਣ ਕੇ ਜਿਹੜੀ ਉਹ ਮੋਰਚਾ ਫਤਿਹ ਕੀਤਾ ਸੀ ਬੰਗਲਾਦੇਸ਼ ਦਾ, ਉਹ ਬ੍ਰਿਗੇਡੀਅਰ ਜਨਰਲ ਸੁਖਬੀਰ ਸਿੰਘ ਸੀ ਜੀ। ਤੇ ਉਹਦੀ ਸਾਰੀ ਰਣਨੀਤੀ ਸੀ ਜਿਹੜੀ ਅਪਣਾਈ ਸੀ ਉਹਨਾਂ ਨੇ ਜੀ, ਉਹ ਕਹਿੰਦਾ ਇਸ ਕਰਕੇ ਸਾਨੂੰ ਉੱਥੇ ਅਟੈਕ ਕਰਨਾ ਪਿਆ। ਤੇ ਕਿਹਾ ਨਾ ਕੀ ਸੀ ਜਨਰਲ ਡਿਆਲ, ਕਹਿੰਦਾ ਜਨਰਲ ਡਿਆਲ ਨੇ ਕਿਹਾ ਸੀ ਤੁਸੀਂ ਘਰ ਜਾ ਕੇ ਸੌਂ ਜਾਓ, ਸਿਵਲ ਅਫਸਰ ਨੂੰ ਕਿਹਾ ਸੀਗਾ ਰਾਤ ਨੂੰ 10 ਵਜੇ ਟੋਟਲੀ ਲਾਈਟ ਬੰਦ ਕਰ ਦਿਆਂਗੇ, 12 ਵਜੇ ਬੰਦੇ ਫਿਰ ਤਲੇਬਾਜ਼ੀ ਕਰ ਦਿਆਂਗੇ ਜੀ। ਲੇਕਿਨ ਹਾਲਾਤ ਉੱਥੇ ਕੁਝ ਹੋਰ ਹੀ ਬਣ ਗਏ, ਕਹਿੰਦਾ ਇਸ ਕਰਕੇ ਜ਼ਿੰਮੇਵਾਰ ਇਹ ਆਪ ਹੀ ਨੇ ਸਾਰੇ, ਤੇ ਬਦਨਾਮੀ ਸਾਡੀ ਕਰਾਈ ਇਹਨਾਂ ਨੇ ਜੀ। ਤੇ ਜੇ ਸਮਾਂ ਹੈ ਤਾਂ ਜਾਂਦੇ ਜਾਂਦੇ ਇੱਕ ਹੋਰ ਥੋੜੀ ਜਾਣਕਾਰੀ ਦੇ ਦਿਓ ਜੀ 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 ਹਾਂਜੀ। ਤੇ ਇਹਦੀ ਤਾਂ ਆਪਾਂ ਗੱਲ ਕਰ ਹੀ ਲਈ ਆਪਣੇ, ਠੀਕ ਹੈ ਜੀ। ਅਤੇ ਹੁਣ ਆਪਾਂ ਗੱਲ ਕਰਦੇ ਹੋ ਥੋੜ੍ਹੀ ਜੀ ਇਹਦੀ ਆਪਣੇ ਦੀ ਕੀ ਕਹਿੰਦੇ ਆ, ਜਿਹੜਾ ਇਹਨਾਂ ਨੇ ਕਿਹਾ ਕਿ ਜਿਹੜੀ ਬਿਹਾਰ ਦੇ ਨਿਤੀਸ਼ ਕੁਮਾਰ ਵਾਲੀ। ਵੇਖੋ ਬਿਹਾਰ ਦੇ ਨਿਤੀਸ਼ ਕੁਮਾਰ ਨੇ ਕਈ ਵਾਰੀ ਪਾਲੇ ਬਦਲੇ ਦੇ, ਕਈ ਵਾਰੀ ਕੁਛ ਕੀਤਾ, ਕਿਹੜਾ ਨੀ ਕੰਮ ਕੀਤਾ ਉਹਨੇ। ਚੰਗੀ ਭਲੀ ਤੇਰੀ ਲਾਲੂ ਨਾਲ ਯਾਰੀ ਸੀ, ਲਾਲੂ ਦਾ ਤੂੰ ਭਰਾ ਬਣਿਆ ਸਾਂ ਜੀ। ਤੇ ਜਿੱਦਣ ਤੈਨੂੰ ਐਤਕੀ ਪਾਰਲੀਮੈਂਟ ਦੇ ਜਦ ਭਾਜਪਾ ਨਾਲ ਤੇਰਾ ਹੈਗਾ ਸੀ ਤੇ ਤੈਨੂੰ ਖਿੱਚਿਆ ਸੀ ਥੋੜਾ ਤੇਜਸਵੀ ਨੇ, ਤੂੰ ਕਹਿੰਦਾ ਤੂੰ ਜਾਣਦਾ ਤੇਰੇ ਬਾਪ ਨਾਲ ਮੇਰੇ ਸੰਬੰਧ ਕਿੱਦਾਂ ਦੇ ਆ। ਤੇ ਉਹ ਵੀ ਕਹਿੰਦਾ ਸੀ ਨਿਤਿਸ਼ ਚਾਚਾ ਕਹਿੰਦਾ ਹੁੰਦਾ ਇਹਨੂੰ ਤੇਜਸਵੀ। ਜਦੋਂ ਮੁੜ ਕੇ ਹਾਲਾਤ ਬਦਲੇ, ਇਹਨਾਂ ਨੇ ਬੀਜੇਪੀ ਨੂੰ ਛੱਡ ਕੇ ਉਸ ਪਰ ਚਲੇ ਗਏ। ਬੀਜੇਪੀ ਨੇ ਜਿੰਨੀ ਕੁ ਇਹਦੀ ਬਰਬਾਦੀ ਕੀਤੀ ਹੈ ਨਾ ਨਿਤਿਸ਼ ਦੀ ਜੀ, ਉਹਨੂੰ ਹਰਾਉਣ ਵਾਲੀ ਉਹਦੇ ਬੰਦਿਆਂ ਨੂੰ ਹਰਾਉਣ ਵਾਲੀ ਬੀਜੇਪੀ ਹੈ ਜੀ। ਹੁਣ ਉਹਨੇ ਨਾਤਾ ਤੋੜ ਲਿਆ। ਇਹਨਾਂ ਦੀ ਇੱਕ ਮੀਟਿੰਗ ਹੋਈ ਓਬਜੈਕਟਿਵ ਦੀ ਬੀਜੇਪੀ ਦੀ, ਜਿਹ ਚ ਉਹਨਾਂ ਕਹਿਤਾ ਵੀ ਨਿਤਿਸ਼ ਨਾਲ ਬਿਲਕੁਲ ਕਿਸੇ ਪ੍ਰਕਾਰ ਦਾ ਸਮਝੌਤਾ ਨਹੀਂ ਕੀਤਾ ਜਾਏਗਾ। ਅੱਛਾ ਜੀ, ਜਿਵੇਂ ਪੰਜਾਬ ਵਾਲਿਆਂ ਨਾਲ ਕਰੀ ਜਾਂਦੇ। ਹਾਂ, ਨਿਤਿਸ਼ ਨੇ ਉਹਦੇ ਬਿਆਨ ਤੇ ਬਿਆਨ ਦੇ ਦਿੱਤਾ। ਉਹਨੇ ਕਹਿੰਦਾ ਉਹਨਾਂ ਕੀ ਕਰਨਾ, ਮੈਂ ਮਰ ਜਾਊਗਾ ਲੇਕਿਨ ਮੈਂ ਬੀਜੇਪੀ ਦਾ ਸਮਝੌਤਾ ਬਿਲਕੁਲ ਮੇਰਾ ਬਹੁਤ ਨੁਕਸਾਨ। ਵੈਸੇ ਪਾਲੇ ਬਦਲ ਚ ਬੜਾ ਟ੍ਰੇਨਡ ਬੰਦਾ ਵਾ, ਜੇ ਇੰਨੀ ਗੱਲ ਕਹੀ ਹੈ ਤੇ ਉਹਦੇ ਅੰਦਰ ਕਹਿਣ ਤੋਂ ਬਾਅਦ ਫੇਰ ਕਹੀ ਇੰਨੀ ਗੱਲ ਜੀ। ਤੇ ਮੈਂ ਇਹ ਵੀ ਦੱਸਦਿਆਂ, ਜਿੱਥੋਂ 36 ਸੀਟਾਂ ਜਿੱਤੀ ਸੀ ਨਾ ਬਿਹਾਰ ਦੇ ਵਿੱਚੋਂ ਬੀਜੇਪੀ, ਐਤਕੀ 40 ਚੋਂ ਜਿਹੜੀ 4 ਮਿਲਣੀਆਂ, ਵੱਧ ਨੀ ਮਿਲਣੀਆਂ। ਤੇ ਉਹ ਲਾਲੂ ਦਾ ਤੇ ਨਿਤੀਸ਼ ਦਾ ਗੱਠਜੋੜ ਤੇ ਬੜਾ ਸਟਰੋਂਗ ਆ। ਨਹੀਂ, ਜਦੋਂ ਇਹ ਦੋਨੇ ਰਲ ਗਏ ਫਿਰ ਤਾਂ ਗੱਲ ਹੀ ਖਤਮ ਹੋ ਗਈ ਫਿਰ ਜੀ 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 ਜੀ। ਸ਼ੁਕਰੀਆ ਜੀ ਪੱਟੀ ਸਾਹਿਬ, ਤੁਹਾਡਾ ਬਹੁਤ ਮਿਹਰਬਾਨੀ। ਸੋ ਇਸ ਵਕਤ ਤੁਸੀਂ ਰੇਡੀਓ ਪੰਜਾਬ ਟੂਡੇ ਦੇ ਬਠਿੰਡਾ ਸਟੂਡੀਓ ਤੋਂ ਸਾਡੇ ਨਾਲ ਜੁੜੇ ਹੋਏ ਹਾਂ। ਫਿਲਹਾਲ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਮੈਂ ਫਿਰ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਵੀ ਐਡਵਰਟੀਜ਼ਮੈਂਟ ਕਰਾਉਣਾ ਚਾਹੁੰਦੇ ਹੋ ਜਾਂ ਕੋਈ ਪ੍ਰੋਗਰਾਮ ਸਪੋਂਸਰ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਸਵਾਗਤ ਹੈ ਜੀ। ਰੇਡੀਓ ਪੰਜਾਬ ਟੂਡੇ ਤੁਹਾਡੀ ਸਪੋਰਟ ਨਾਲ ਚੱਲਦਾ, ਅਤੇ ਬਾਕੀ ਮੁਲਾਕਾਤ ਕਰਾਂਗੇ ਜੀ ਵਿਸਾਖੀ 'ਤੇ, ਕੋਸ਼ਿਸ਼ ਕਰਦੇ ਹਾਂ ਤੁਹਾਡੇ ਕੋਲ ਸਰੀ, ਵੈਨਕੂਵਰ, ਕੈਲਗਰੀ, ਐਡਮਿੰਟਨ ਅਤੇ ਜਿੱਥੇ ਜਿੱਥੇ ਹੋਰ ਸਵਾਬ ਬਣੇ ਤਾਂ ਜ਼ਰੂਰ ਪਹੁੰਚ ਮਿਲਾਂਗੇ। ਮਾਰਚ ਅਪ੍ਰੈਲ ਅੱਧ ਅਤੇ ਮਈ ਅੱਧ ਦੇ ਦਰਮਿਆਨ ਜਿਹੜਾ ਉੱਥੇ ਤੁਹਾਡੇ ਕੋਲ ਹਾਜ਼ਰੀਆਂ ਲਵਾਵਾਂਗੇ। ਸੋ ਸਮਾਂ ਰੱਖ ਲਿਓ, ਪਹਿਲਾਂ ਹੀ ਦੱਸ ਦਿਓ। ਕਈ ਵੀਰ ਕਹਿੰਦੇ ਪਹਿਲਾਂ ਦੱਸਦੇ ਨਹੀਂ ਹੁੰਦੇ ਤੁਸੀਂ, ਮੈਂ ਪਹਿਲਾਂ ਹੀ ਦੱਸਤਾ। ਸੋ ਬਾਕੀ ਫੋਨ 'ਤੇ ਵੀ ਮੈਂ ਤੁਹਾਨੂੰ ਤੁਰਨ ਤੋਂ ਪਹਿਲਾਂ ਵੀ ਇੱਕ ਮਹੀਨਾ ਪਹਿਲਾਂ ਤੁਹਾਨੂੰ ਸਾਰੀ ਜਾਣਕਾਰੀ ਉਪਲਬਧ ਕਰਾ ਦਿਆਂਗੇ। ਸੋ ਫਿਲਹਾਲ ਇੱਕ ਬ੍ਰੇਕ ਲੈਂਦੇ ਹਾਂ ਜੀ, ਅਤੇ ਬ੍ਰੇਕ ਤੋਂ ਬਾਅਦ ਫਿਰ ਜੁੜਦੇ ਹਾਂ। ਜੁੜੇ ਰਹੋ ਰੇਡੀਓ ਪੰਜਾਬ ਟੂਡੇ ਦੇ ਨਾਲ,